तू मुझे नवाजे तेरा कर्म है वरना तेरी रहमतों का बदला मेरी बंदगी नहीं। काशी टीवी देखने वाले सारे व्यूअर्स ਨੂੰ ਮੇਰੇ ਬਲਬੀਰ ਕੌਰ ਵੱਲੋਂ ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ ਐਂਡ ਵੈਰੀ ਗੁੱਡ ਈਵਨਿੰਗ, ਗੁੱਡ ਆਫਟਰਨੂਨ, ਜਿੱਥੇ ਕਿਤੇ ਵੀ ਤੁਸੀਂ ਕਾਸ਼ੀ ਟੀਵੀ ਦੇਖ ਰਹੇ ਹੋ। ਹੈਲਥ ਟਾਕ ਸ਼ੋ ਵਿੱਚ ਤੁਹਾਡਾ ਨਿੱਘਾ ਜਿਹਾ ਸਵਾਗਤ ਹੈ। ਹੈਲਥ ਟਾਕ ਸ਼ੋ ਵਿੱਚ ਅਸੀਂ ਗੱਲਬਾਤ ਕਰਦੇ ਹਾਂ ਸਾਡੀ ਫਿਜ਼ੀਕਲ ਹੈਲਥ, ਮੈਂਟਲ ਹੈਲਥ, ਇਨਵਾਇਰਮੈਂਟਲ ਹੈਲਥ, ਇਹਦੇ ਨਾਲ ਸਪਿਰਿਚੁਅਲ ਹੈਲਥ ਦੇ ਬਾਰੇ। ਸੋ ਦੋਸਤੋ, ਇਸ ਸ਼ੋਅ ਵਿੱਚ ਅਲੱਗ-ਅਲੱਗ ਤਰੀਕੇ ਦੇ ਅਸੀਂ ਗੈਸਟ ਲੈ ਕੇ ਆਉਂਦੇ ਹਾਂ ਤੁਹਾਡੇ ਲਈ, ਤੇ ਅੱਜ ਅਸੀਂ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਡੈਂਟਲ ਸਰਜਰੀ, ਜੋ ਕਿ ਹੈ ਸੋਲੀ ਹਿਲ ਡੈਂਟਲ ਪ੍ਰੈਕਟਿਸ ਤੋਂ ਡਾਕਟਰ ਤਾਹਿਰ ਨਦੀਮ, ਜੋ ਕਿ ਡੈਂਟਿਸਟ ਨੇ। ਉਹ ਅੱਜ ਦੇ ਸ਼ੋਅ ਵਿੱਚ ਸਾਨੂੰ ਜਾਣਕਾਰੀ ਦੇਣਗੇ ਸਾਡੀ ਦੰਦਿਆਂ ਦੀ ਜਿਹੜੀ ਹੈਗੀ ਹੈ ਸਵਸਥ ਨੂੰ ਕਿਸ ਤਰੀਕੇ ਦੇ ਨਾਲ ਰੱਖ ਸਕਦੇ ਆ। ਸੋ ਹਾਊ ਟੂ ਕੀਪ ਯੋਰ ਡੈਂਟਲ ਹੈਲਥ ਬੈਸਟ ਆਫ ਦ ਬੈਸਟ। ਸੋ ਇਹਦੀ ਜਾਣਕਾਰੀ ਦੇਣ ਵਾਸਤੇ ਤਾਹਿਰ ਜਿਹੜੇ ਆ ਸਾਨੂੰ ਪੂਰੀ ਇਨਫੋਰਮੇਸ਼ਨ ਦੇਣਗੇ ਕਿ ਡੈਂਟਲ ਜਿਹੜੀ ਹੈਗੀ ਹੈ ਸਰਵਿਸਿਜ਼ ਕਿੱਦਾਂ ਇੰਪੋਰਟੈਂਟ ਨੇ, ਸਾਨੂੰ ਕਿਉਂ ਆਪਣੇ ਦੰਦਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸੋ ਅੱਜ ਦੇ ਹੈਲਥ ਟਾਕ ਸ਼ੋਅ ਵਿੱਚ ਅਸੀਂ ਟਰਾਈ ਕਰਾਂਗੇ ਕਵਰ ਅਪ ਕਰਨ ਦੀ ਕਿ ਗਮ ਡਿਜ਼ੀਜ਼ ਜਿਹੜੇ ਹੈਗੇ ਆ, ਗਮਸ ਦੀ ਪ੍ਰੋਬਲਮ, ਮਸੂੜਿਆਂ ਦੀ ਜਿਹੜੀ ਪ੍ਰੋਬਲਮ ਹੁੰਦੀ ਹੈ ਉਹ ਕਿਉਂ ਹੁੰਦੀ ਹੈ ਤੇ ਕਾਰਨ ਕੀ ਹੁੰਦੇ ਹੈ। ਐਂਡ ਟੂਥ ਡਿਕੇ, ਕਈ ਵਾਰੀ ਬੱਚਿਆਂ ਦੇ ਦੰਦ ਜਿਹੜੇ ਹੁੰਦੇ ਆ ਕਾਲੇ ਹੋ ਜਾਂਦੇ ਨੇ, ਪਤਾ ਨਹੀਂ ਲੱਗਦਾ ਕੀ ਰੀਜ਼ਨ ਹੈਗਾ, ਉਹਦੇ ਬਾਰੇ ਜਾਣਕਾਰੀ ਦਾਂਗੇ। ਤੇ ਇਹਦੇ ਨਾਲ ਦੱਸਾਂਗੇ ਡੈਂਟਲ ਕੇਅਰ ਜਿਹੜੀ ਹੈਗੀ ਹੈ ਡਿਊਰਿੰਗ ਪ੍ਰੈਗਨੈਂਸੀ ਦੇ ਦੌਰਾਨ, ਜਿਹੜੀ ਔਰਤਾਂ ਗਰਭ ਅਵਸਥਾ ਦੇ ਵਿੱਚ ਹੁੰਦੀਆਂ ਉਹਨਾਂ ਨੂੰ ਆਪਣੀ ਪ੍ਰੈਗਨੈਂਸੀ ਦੇ ਦੌਰਾਨ ਕਿਉਂ ਜ਼ਰੂਰੀ ਹੈ ਕਿ ਡੈਂਟਲ ਹੈਲਥ ਦੀ ਲੋੜ ਪੈਂਦੀ ਹੈਗੀ ਹੈ, ਜਾਂ ਫਿਰ ਜਿਹੜੇ ਬੱਚੇ ਹੈਗੇ ਆ ਉਸ ਟਾਈਮ 'ਤੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਹੈਲਪ ਕਰ ਸਕਦੇ ਹੋ ਕਿ ਉਹਨਾਂ ਦੇ ਦੰਦਾਂ ਨੂੰ ਨੁਕਸਾਨ ਨਾ ਹੋਏ। ਇਹਦੇ ਨਾਲ ਅਸੀਂ ਕਵਰ ਅਪ ਕਰਾਂਗੇ ਹੈਲਥੀ ਟੀਥ ਐਂਡ ਜਿਹੜਾ ਫੂਡ ਹੈਗਾ ਉਹ ਕਿਉਂ ਇੰਪੋਰਟੈਂਟ ਹੈ, ਫੂਡ ਅਤੇ ਟੀਥ ਦਾ ਕੀ ਲਿੰਕ ਹੈਗਾ, ਥੋੜ੍ਹੀ ਜਿਹੀ ਜਾਣਕਾਰੀ ਉਹਦੇ ਬਾਰੇ ਦਾਂਗੇ। ਐਂਡ ਸਪੈਸ਼ਲੀ ਜਦੋਂ ਅਸੀਂ ਬਰਸ਼ ਕਰਦੇ ਹਾਂ ਦੰਦਾਂ ਨੂੰ, ਸਾਨੂੰ ਪਤਾ ਨਹੀਂ ਲੱਗਦਾ ਕਿਸ ਤਰੀਕੇ ਦੇ ਨਾਲ ਬਰਸ਼ ਕਰਨਾ, ਜਾਂ ਬੱਚਿਆਂ ਨੂੰ ਨਹੀਂ ਪਤਾ ਲੱਗਦਾ, ਤੇ ਉਹਨਾਂ ਨੂੰ ਸਹੀ ਗਾਈਡ ਕਿਸ ਤਰੀਕੇ ਦੇ ਨਾਲ ਅਸੀਂ ਕਰ ਸਕਦੇ ਹਾਂ। ਸੋ ਅੱਜ ਦੇ ਹੈਲਥ ਟਾਕ ਸ਼ੋਅ ਵਿੱਚ ਅਸੀਂ ਆਲ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸਾਡੀ ਦੰਦਾਂ ਦੇ ਰਿਲੇਟਿਡ ਹੈਗੀ ਹੈ ਉਹਦੇ ਬਾਰੇ ਗੱਲਬਾਤ ਕਰਾਂਗੇ। ਸੋ ਇੰਟਰੋਡਿਊਸ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ ਤਾਹਿਰ ਨਦੀਮ ਜੀ ਦਾ। ਥੈਂਕ ਯੂ ਸੋ ਮਚ ਡਾਕਟਰ ਫॉर ਕਮਿੰਗ ਟੂ ਕਾਸ਼ੀ ਟੀਵੀ। Thank you, Balbir, for inviting me. It's a pleasure. ਥੈਂਕ ਯੂ। ਸੋ ਟੈਲ ਮੀ ਲਿਟਲ ਬਿਟ ਅਬਾਊਟ, ਤੁਸੀਂ ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ, ਤੁਸੀਂ ਕੀ ਕਰਦੇ ਹੋ, ਕਿਹੜੀ ਪ੍ਰੈਕਟਿਸ ਤੋਂ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਇਸ ਕੰਮ ਨੂੰ ਕਰਦੇ ਹੋਏ। ਸੋ ਟੈਲ ਅਸ ਲਿਟਲ ਬਿਟ ਅਬਾਊਟ yourself first. Yeah, okay, so my name's Dr. Tahir Nadeem, qualified from the University of Liverpool many years ago. I won't say exactly how many, but quite a few years ago. So yeah, I'm a dental practitioner and I provide general dental services in Solihull. ਸੋ ਨਦੀਮ ਦੱਸ ਰਿਹਾ ਵੀ ਕਾਫੀ ਅਰਸਾ ਹੋ ਗਿਆ ਇਹਨਾਂ ਨੂੰ ਇਸ ਡੈਂਟਲ ਸਰਵਿਸਿਜ਼ ਦੇ ਬਾਰੇ ਜਾਣਕਾਰੀ ਦਿੰਦੇ ਹੋਏ। ਸੋ ਲੌਂਗ ਟਾਈਮ, ਪਰ ਇਹ ਦੱਸਣਾ ਨਹੀਂ ਚਾਹੁੰਦੇ ਵੀ ਕਿੰਨਾ ਟਾਈਮ ਹੋ ਗਿਆ। ਸੋ ਇਟਸ ਮੈਨੀ ਈਅਰਸ, ਸੋ ਵੀ ਆਰ ਨੋਟ ਆਸਕਿੰਗ ਯੋਰ ਏਜ, ਡੋਂਟ ਵਰੀ। ਸੋ ਮੈਂ ਇਹਨਾਂ ਨੂੰ ਦੱਸ ਰਹੀ ਵੀ ਅਸੀਂ ਉਮਰ ਨਹੀਂ ਪੁੱਛ ਰਹੇ ਤੁਹਾਡੀ, ਬਟ ਹੀਜ਼ ਬੀਨ ਲੌਂਗ ਟਾਈਮ। ਪ੍ਰੈਕਟਿਸ ਮੇਕ ਯੂ ਪਰਫੈਕਟ। ਜਿਹੜਾ ਐਕਸਪੀਰੀਅੰਸ ਹੁੰਦਾ ਹੈ, ਜਿੰਨਾ ਐਕਸਪੀਰੀਅੰਸ ਤੁਹਾਨੂੰ ਹੁੰਦਾ ਸਪੈਸ਼ਲੀ ਇਨ ਮੈਡੀਕਲ ਫੀਲਡ, ਉਨੀ ਤੁਹਾਡੀ ਜਿਹੜੀ ਹੈ ਨੌਲੇਜ ਵੱਧਦੀ ਹੈਗੀ ਹੈ। ਸੋ ਇਸੇ ਲਈ ਅਸੀਂ ਇਹਨਾਂ ਨੂੰ ਬੁਲਾਇਆ ਤਾਂ ਕਿ ਸਾਡੇ ਜਿਹੜੇ ਵਿਊਅਰਸ ਨੇ ਉਹ ਜਾਣਨਾ ਚਾਹੁੰਦੇ ਸੀ ਦੰਦਾਂ ਦੇ ਬਾਰੇ, ਸਾਡੀ ਦੰਦਾਂ ਦੀ ਜਿਹੜੀ ਸਵਸਥ ਅਵਸਥਾ ਕਿਸ ਤਰੀਕੇ ਨਾਲ ਰੱਖ ਸਕਦੇ ਆ। ਸੋ ਸਭ ਤੋਂ ਪਹਿਲੇ ਤਾਹਿਰ, ਮੈਂ ਜਾਣਨਾ ਚਾਹਾਂਗੀ ਜਿਹੜੀ ਗਮਸ ਪ੍ਰੋਬਲਮ ਹੁੰਦੀ ਹੈ ਇਹਨਾਂ ਦੇ ਬਾਰੇ ਤੁਸੀਂ ਥੋੜ੍ਹੀ ਜਿਹੀ ਇਨਫੋਰਮੇਸ਼ਨ ਦੇ ਕੇ ਫਿਰ ਅਸੀਂ ਡੈਪਥ ਦੇ ਵਿੱਚ ਜਾਵਾਂਗੇ, ਠੀਕ ਹੈ? Okay, yeah. So gum disease is a very big problem, and it can turn into serious problems where people can actually lose their teeth and so on. So it's very important that it's picked up early. And appropriate treatment is sought and provided. So for example, the gums, if we talk about basically what the gums do, they actually help keep our teeth in place. They also provide some protection for our teeth. Okay, so without the gums, really, our teeth, cannot function. Okay, so maintaining the gums is very, very important. Now, gum disease can be sometimes detected by the patient if they are experiencing problems like bleeding from the gums, pain, and so on. And whenever this happens, they should always get some professional attention with regards to that. So with regards to gum disease itself,
We can show the actually leaflet as well, so our viewers know what it's like to be having a gum disease. ਜਿਹੜੇ ਹੈਗੇ ਕਾਫੀ ਤਰੀਕੇ, ਕਿਉਂਕਿ ਜਿਹੜੇ ਗਮਸ ਨੇ ਇਹ ਸਾਡੀ ਪ੍ਰੋਟੈਕਸ਼ਨ ਹੁੰਦੀ ਹੈ ਟੀਥ ਲਈ। ਜਿਹੜੇ ਗਮਸ ਨੇ ਉਹ ਜੋੜ ਕੇ ਰੱਖਦੇ ਆ ਦੰਦ ਨੂੰ, ਉਹਨਾਂ ਦੀ ਜਿਹੜੀ ਬਾਹਰ ਨਾ ਨਿਕਲਣ ਦੇਣ। ਸੋ ਜਿਹੜੀ ਜੜ ਹੈਗੀ ਹੈ ਉਹ ਗਮਸ ਤੋਂ ਹੁੰਦੀ ਹੈਗੀ ਹੈ। ਜਿੱਦਾਂ ਕਿ ਤਾਹਿਰ ਨੇ ਦੱਸਿਆ ਕਿ ਜਿਹੜੀ ਗਮ ਡਿਜ਼ੀਜ਼ ਹੈ ਉਹਨਾਂ ਦੇ ਕਰਕੇ ਜਿਹੜੇ ਸਾਡੇ ਦੰਦ ਜਿਹੜੇ ਹਿਲਨੇ ਚਾਲੂ ਹੋ ਜਾਂਦੇ ਆ। ਸੋ ਜੇਕਰ ਤੁਹਾਡੇ ਗਮਸ ਮਜ਼ਬੂਤ ਨੇ, ਜਿਹੜੇ ਮਸੂੜੇ ਆ ਮਜ਼ਬੂਤ ਹੈ, ਤੇ ਤੁਹਾਡੇ ਜਿਹੜੇ ਦੰਦ ਨੇ ਉਹ ਫਿਰ ਹਿਲਦੇ ਨਹੀਂ ਹੈਗੇ। That's right. So with gum disease, you can start off with simple like bleeding and so on, but people can also experience sometimes bad breath, pain, and so on like this. So if we start with the prevention of gum disease, it always starts at home. So for example, if we're brushing correctly, if we're using the right methods of brushing, interdental cleaning also, all of these can help prevent gum disease starting in the first place. So to expand on that, for example, brushing is very important. We should be doing this at least twice a day. Taking about 2 minutes each time we brush our teeth, to brush all of the surfaces correctly, so that the plaque, which is a film of bacteria that build around the gum line and the tooth margin, is removed, and this helps maintain healthy gums. ਸੋ ਕਾਫੀ ਇਨਫੋਰਮੇਸ਼ਨ ਤੁਸੀਂ ਦੱਸੀ ਹੈ ਸਾਨੂੰ, ਜਿਹੜੀ ਕਿ ਇਸ ਲੀਫਲੇਟ ਦੇ ਵਿੱਚ ਆਲਰੇਡੀ ਹੈਗੀ ਹੈ, ਬਟ ਵੀ ਵਿਲ ਲਾਈਕ ਟੂ ਕੀਪ ਮੋਰ ਇਨਫੋਰਮੇਸ਼ਨ ਕਿ ਜਿਹੜੇ ਗਮਸ ਨੇ ਇਹ ਸਾਡੀ ਐਜ਼ ਵੀ ਮੈਂਸ਼ਨ ਕਿ ਰੱਖਿਆ ਕਰਦੇ ਆ ਦੰਦ ਨੂੰ ਡਿੱਗਣ ਨਾ ਦੇਣ। ਸੋ ਜਿਹੜੀ ਮੇਨਲੀ ਹੋਲ ਮਾਊਥ ਜਿਹੜਾ ਹੈਗਾ ਸਟਾਰਟ ਵਿਦ ਹੈਲਥੀ ਟੀਥ ਐਂਡ ਗਮ, ਜਿਹੜਾ ਸਾਡਾ ਪੂਰਾ ਮੂੰਹ ਦੀ ਸੁਰੱਖਿਆ ਹੈਗੀ ਹੈ ਉਹ ਸਾਡੇ ਗਮਸ ਜਿਹੜੇ ਨੇ ਮਸੂੜੇ ਤੇ ਦੰਦਾਂ ਦੇ ਆਧਾਰ 'ਤੇ ਹੁੰਦੀ ਹੈ। ਸੋ ਹੈਲਥੀ ਟੀਥ ਜਿਹੜੇ ਹੈਗੇ ਆ ਅਗਰ ਅਸੀਂ ਉਹਨਾਂ ਦੀ ਦੇਖਭਾਲ ਕਰਦੇ ਤਾਂ ਉਹ ਸਾਡੇ ਲਾਈਫ ਟਾਈਮ ਲਈ ਹੈਗੇ ਆ। ਜੇਕਰ ਅਸੀਂ ਉਹਨਾਂ ਦੀ ਦੇਖਭਾਲ ਨਹੀਂ ਕਰਦੇ ਤੇ ਵੀ ਕੈਨ ਲੂਜ਼ ਅਰਲੀਅਰ, ਇਜ਼ਨਟ ਇਟ। ਐਂਡ ਉਹਦੇ ਵਿੱਚ ਆਏਗਾ ਕਿ ਜਿਹੜੀ ਬਰਸ਼ਿੰਗ ਹੈਗੀ ਹੈ ਇਟਸ ਪਲੇ ਅ ਬਿਗ ਪਾਰਟ, ਕਿ ਬਰਸ਼ ਤੁਸੀਂ ਕਿਸ ਤਰੀਕੇ ਦੇ ਨਾਲ ਕਰਦੇ ਹੋ। ਰਾਈਟ ਤਰੀਕਾ ਵੀ ਬਰਸ਼ਿੰਗ ਕਰਨ ਦਾ ਆਉਣਾ ਚਾਹੀਦਾ, ਜਿਹਦੇ ਵਿੱਚ ਟਵਾਈਸ ਅ ਡੇ ਦੱਸਿਆ ਜਾਂਦਾ ਵੀ ਤੁਸੀਂ ਆਪਣੇ ਦੰਦਾਂ ਨੂੰ ਸਾਫ਼ ਕਰਨਾ ਹੈ, ਮੋਰਨਿੰਗ ਟਾਈਮ ਔਰ ਬੈਡ ਟਾਈਮ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ। ਬਿਫੋਰ ਗੋਇੰਗ ਟੂ ਬੈਡ ਇਜ਼ ਅ ਬੈਟਰ ਟਾਈਮ ਐਂਡ ਮੋਰਨਿੰਗ ਸਟਾਰਟਿੰਗ। ਸੋ 2 ਵਾਰੀ ਦਿਹਾੜੀ ਦੇ ਵਿੱਚ ਤੁਸੀਂ ਦੰਦ ਜਿਹੜੇ ਆ ਆਪਣੇ ਸਾਫ਼ ਕਰਨੇ ਆ। ਐਂਡ ਇਹ ਸਿਰਫ ਦੰਦਾਂ ਦੇ ਲਈ ਨਹੀਂ ਹੈ, ਤੁਹਾਡੀ ਜ਼ੁਬਾਨ ਦੇ ਲਈ ਸਾਰਾ ਪਾਰਟ ਜਿਹੜਾ ਮੂੰਹ ਦਾ ਅੰਦਰ ਦਾ ਹੈਗਾ ਇਹ ਕਲੀਨੈਸ ਦੇ ਲਈ ਜ਼ਰੂਰੀ ਹੁੰਦਾ ਜਦੋਂ ਅਸੀਂ ਆਪਣਾ ਮਾਊਥ ਠੀਕ ਰੱਖਦੇ ਆ। ਐਂਡ ਕਈ ਵਾਰੀ ਕਈ ਰੀਜ਼ਨ ਹੁੰਦੇ ਜਿਨ੍ਹਾਂ ਦੇ ਵਿੱਚ ਬੈਡ ਬ੍ਰੈਥ ਵੀ, ਜੇਕਰ ਤੁਹਾਨੂੰ ਗਮ ਡਿਜ਼ੀਜ਼ ਹੈਗੇ ਆ ਉਹਦੇ ਕਰਕੇ ਬੈਡ ਬ੍ਰੈਥ ਜਿਹੜੀ ਤੁਹਾਡਾ ਸਾਹ ਵੀ ਆਉਂਦਾ ਉਹ ਬਦਬੂਦਾਰ ਹੁੰਦਾ ਕਿਉਂਕਿ ਤੁਹਾਡੇ ਦੰਦ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦੇ, ਜਾਂ ਫਿਰ ਗਮਸ ਦੇ ਵਿੱਚ ਇਨਫੈਕਸ਼ਨ ਜਾਂ ਸਰਟਨ ਬੈਕਟੀਰੀਆ ਜਿਹੜਾ ਹੁੰਦਾ ਉਹ ਪਲੇ ਕੀਤਾ ਹੁੰਦਾ ਅਰਾਊਂਡ ਹੁੰਦਾ, ਤਾਂ ਕਰਕੇ ਫਿਰ ਜਿਹੜੇ ਹੈਗੇ ਬੈਡ ਬ੍ਰੈਥ ਵੀ ਤੁਹਾਨੂੰ ਆਉਂਦੀ ਹੈਗੀ ਆ। Thank you. Excellent. So we can do something, the symptoms you was talking about, the symptoms was gum disease, agar symptoms ਜਿਹੜੇ ਹੈਗੇ ਆ ਜਿਨ੍ਹਾਂ ਨੂੰ ਮਸੂੜਿਆਂ ਦੀ ਪ੍ਰੋਬਲਮ ਹੁੰਦੀ ਹੈ ਜਾਂ ਫਿਰ ਜਿਨ੍ਹਾਂ ਦੇ ਮਸੂੜੇ ਠੀਕ ਨਹੀਂ ਆ, ਉਹਦੇ ਵਿੱਚ ਤਾਹਿਰ ਨੇ ਮੈਂਸ਼ਨ ਕੀਤਾ ਕਿ ਬਲੀਡਿੰਗ ਜਿਹੜਾ ਹੈਗਾ ਕਿ ਖੂਨ ਜਿਹੜਾ ਤੁਹਾਡੇ ਗਮਸ ਤੋਂ ਆਉਂਦਾ ਹੈਗਾ, bad breath ਹੁੰਦੀ ਹੈਗੀ ਹੈ। Anything else did you mention? You can start to feel looseness of the teeth if it's progressed to sort of an extreme stage. So ਜਿਹੜੇ gums ਨੇ ਖੁੱਲ ਜਾਂਦੇ ਨੇ basically? Yeah, your gums can feel very swollen, and also your teeth can start to feel like they're moving. ਸੋ ਇਹਦੇ ਵਿੱਚ ਜਦੋਂ ਗਮ ਡਿਜ਼ੀਜ਼ ਹੁੰਦੀ ਹੈ ਬਲੀਡਿੰਗ ਤਾਂ ਹੁੰਦੀ ਹੈ, ਉਹਦੇ ਨਾਲ ਤੁਹਾਨੂੰ ਇਹ ਫੀਲ ਹੋਣਾ ਚਾਲੂ ਹੋ ਜਾਂਦਾ ਕਿ ਦੰਦ ਜਿਹੜੇ ਆ ਸਾਡੇ ਇੱਧਰ ਉੱਧਰ ਮੂਵ ਹੋ ਰਿਹਾ ਹੈ, ਲੂਜ਼ਨੈਸ ਆ ਜਾਂਦੀ ਹੈ ਦੰਦਾਂ ਦੇ ਵਿੱਚ, ਹਿੱਲਣ ਲੱਗ ਜਾਂਦੇ ਹੈਗੇ ਆ। ਸੋ ਥੋੜ੍ਹੇ ਜਿਹੇ ਹੋਰ ਜਾਣਾਂਗੇ ਕੇਸਿਸ ਵੀ, ਕੋਜ਼ਿਸ ਕੀ ਹੁੰਦੇ ਆ ਗਮ ਡਿਜ਼ੀਜ਼ ਦੇ, ਕਿੰਨਾ ਕਾਰਨਾਂ ਕਰਕੇ ਜਿਹੜੇ ਗਮ ਡਿਜ਼ੀਜ਼ ਸਾਨੂੰ ਹੁੰਦੇ ਹੈਗੇ ਆ। Yeah, so gum disease generally is caused by bacteria building up around the gum line, which then causes inflammation of the surrounding periodontal ligament, which is a special fiber which holds the tooth to the bone. There are also some medical conditions which make your risk factor higher for gum disease, things like diabetes, especially if it's not controlled as well.
सो कुछ कारण जो कि डॉक्टर साहब ने दस्से भी ਜਿਹੜੇ कि गम डिजीज़ होंदे ਹੁੰਦੇ ਆ ਜਿਨ੍ਹਾਂ ਦੇ ਵਿੱਚ ਬੈਕਟੀਰੀਆ ਹੈਗਾ ਇਨਫਲੇਮੇਸ਼ਨ ਜਿੱਦਾਂ ਕਿ ਸੋਜਸ ਹੋ ਜਾਂਦੀ ਹੈ ਜਦੋਂ ਗਮਸ ਨੂੰ ਉਹ ਜਾਂ ਡਾਇਬੀਟੀਜ਼ ਦੀ ਤੁਹਾਨੂੰ ਸ਼ਿਕਾਇਤ ਹੈਗੀ ਹੈ ਤੇ ਇਸ ਕਾਰਨ ਕਰਕੇ ਹੋ ਸਕਦਾ ਵੀ ਜਿਹੜੇ ਗਮ ਡਿਜ਼ੀਜ਼ ਹੈਗੇ ਆ ਤੁਸੀਂ ਜ਼ਿਆਦਾ ਤੁਹਾਨੂੰ ਹੋਣ ਦੇ ਚਾਂਸਸ ਹੁੰਦੇ ਆ ਜੇਕਰ ਡਾਇਬੀਟੀਜ਼ ਤੁਹਾਡੀ ਕੰਟਰੋਲ ਦੇ ਵਿੱਚ ਨਹੀਂ ਹੈਗੀ ਹੈ ਸੋ ਹਾਊ ਡੂ ਵੀ ਟ੍ਰੀਟਮੈਂਟ ਕੀ ਹੈਗਾ ਇਹਦਾ ਜਿਨ੍ਹਾਂ ਨੂੰ ਗਮ ਡਿਜ਼ੀਜ਼ਸ ਹੁੰਦੇ ਆਮ ਸ਼ੋਰ देयर इज मैनी treatments in medical terms but what the main treatment for gum diseases is? Okay, yeah. So as always, good treatment starts with an appropriate diagnosis. So this means finding out exactly what the problem is. Then we will actually grade that into severities, like is it mild or moderate or severe. Once we know what we're looking at, the dentist will then start a program of teaching you how to clean your teeth properly, finding out if there are some risk factors in the mouth which might be stopping you from cleaning your teeth properly. For example, you may have a structure in the mouth like a bridge or something, and you need to be shown how to clean around these properly. Moving on from that, the next stage of treatment would be for the dentist or dental hygienist to clean the teeth professionally and to remove old calculus, bacteria that have been accumulating around the teeth. This is all to help your mouth recover. So there is many things you can do starting off ਜਿੱਦਾਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਜੀ ਕਿ ਟ੍ਰੀਟਮੈਂਟ ਜਿਹੜੀ ਹੈਗੀ ਹੈ ਗਮਸ ਦੀ ਪਹਿਲੇ ਤੇ ਇਹ ਜ਼ਰੂਰੀ ਹੈ ਕਿ ਡਾਇਗਨੋਸ ਪਤਾ ਲੱਗਣਾ ਵੀ ਕੀ ਹੈਗੀ ਹੈ ਪ੍ਰੋਬਲਮ ਤੁਹਾਡੇ ਗਮਸ ਦੇ ਵਿੱਚ ਹੋ ਕੀ ਰਿਹਾ ਜਿਹਦੇ ਕਰਕੇ ਤੁਹਾਨੂੰ ਇਹ ਸਾਈਨ ਸਿੰਪਟਮਸ ਜਿਹੜੇ ਅਸੀਂ ਪਹਿਲੇ ਮੈਂਸ਼ਨ ਕੀਤੇ ਆ ਰਹੇ ਹਨ ਉਹਦੇ ਆਧਾਰ ਤੇ ਦੇਖਿਆ ਜਾਂਦਾ ਕਿ ਕਿੰਨੀ ਕਿ ਤੁਹਾਨੂੰ ਗਮਸ ਦੀ ਪ੍ਰੋਬਲਮ ਹੈ ਕਿ ਬਹੁਤ ਜ਼ਿਆਦਾ ਹੈ ਘੱਟ ਹੈ ਜਾਂ ਬਹੁਤ ਵੱਧ ਕੇ ਹੈ ਜਿਹਦੀ ਟ੍ਰੀਟਮੈਂਟ ਹੋਣੀ ਜ਼ਰੂਰੀ ਹੈ ਉਸ ਆਧਾਰ ਤੇ ਜਿਹੜੀ ਟ੍ਰੀਟਮੈਂਟ ਤੁਹਾਡੀ ਕੀਤੀ ਜਾਂਦੀ ਹੈ ਇਹਦੇ ਵਿੱਚ ਫਿਰ ਦੇਖਦੇ ਵੀ ਕਿਸ ਤਰੀਕੇ ਦੇ ਨਾਲ ਤੁਹਾਡੇ ਦੰਦ ਸਾਫ਼ ਕਰਨੇ ਨੇ ਕਿ ਤੁਹਾਨੂੰ ਜ਼ਰੂਰਤ ਘਰ ਤੋਂ ਹੈਗੀ ਹੈ ਜਾਂ ਤੁਹਾਡੇ ਸਟਰਕਚਰ ਕੁਛ ਇਸ ਤਰੀਕੇ ਦੇ ਨਾਲ ਬਿਲਟ ਅਪ ਹੈਗਾ ਕਰਾਊਨ ਜਾਂ ਬ੍ਰਿਜ ਵਗੈਰਾ ਤੁਸੀਂ ਆਪਣੇ ਦੰਦਾਂ 'ਚ ਲਗਾਏ ਹੈ ਤੇ ਉਹਦੇ ਆਧਾਰ ਤੇ ਜਿਹੜੀ ਟ੍ਰੀਟਮੈਂਟ ਕਿਸ ਤਰੀਕੇ ਦੇ ਨਾਲ ਤੁਹਾਡੇ ਦੰਦ ਸਾਫ਼ ਕਰਨੇ ਨੇ ਜਾਂ ਫਿਰ ਤੁਹਾਨੂੰ ਜ਼ਰੂਰਤ ਹੈਗੀ ਡੈਂਟਿਸਟ ਕੋਲੋਂ ਆਪਣੇ ਦੰਦਾਂ ਦੀ ਸਫਾਈ ਕਰਾਉਣ ਦੀ ਸੋ ਇਸ ਆਧਾਰ ਤੇ ਦੇਖਦੇ ਹੋਏ ਇਹ ਜਿਹੜੀ ਟ੍ਰੀਟਮੈਂਟ ਕੀਤੀ ਜਾਂਦੀ ਹੈ ਸੋ ਸਭ ਤੋਂ ਪਹਿਲਾਂ ਇਹ ਹੈਗਾ ਵੀ ਡਾਇਗਨੋਸ ਪਤਾ ਲੱਗਣਾ ਜ਼ਰੂਰੀ ਹੈ ਕਿ ਗਮਸ ਦੀ ਕਿੰਨੀ ਕੁ ਪ੍ਰੋਬਲਮ ਤੁਹਾਨੂੰ ਹੈਗੀ ਹੈ ਕਿੰਨੀ ਕੁ ਬਲੀਡਿੰਗ ਹੁੰਦੀ ਹੈ ਐਂਡ ਕਿੰਨੇ ਕਾਰਨਾਂ ਕਰਕੇ ਬਲੀਡਿੰਗ ਹੋ ਰਹੀ ਹੈ ਜਾਂ ਬੈਡ ਬ੍ਰੈਥ ਆ ਰਹੀ ਹੈ ਸੋ ਜਦੋਂ ਕਾਰਨ ਪਤਾ ਲੱਗ ਜਾਂਦੇ ਆ ਫਿਰ ਟ੍ਰੀਟਮੈਂਟ ਕਰਨਾ ਈਜ਼ੀ ਹੋ ਜਾਂਦਾ ਹੈਗਾ ਸੋ how do they find, do they have an x-ray or what was the way to find out if they got the gum diseases? That's a brilliant question actually, and probably one of the most important steps is awareness. So first of all, we'd always advise the patient when they're visiting the dentist to mention any problems they've been experiencing. Especially if it's something that's happened more recently and so on, but generally they should mention and explain the problems that they're having to the dentist. The dentist will take a look at the teeth. They use special instruments to measure how deep pockets are the spaces between the gum and the tooth, and they will most of the time take x-rays as well once they know the particular areas that they're looking at, and this will show an in-depth view of how much bone is remaining around a tooth and if it's caused any other problems at the same time like tooth decay and so on. ਓਕੇ ਸੋ ਡਾਕਟਰ ਸਾਹਿਬ ਨੇ ਦੱਸਿਆ ਕਿ ਜ਼ਿਆਦਾ ਜ਼ਰੂਰਤ ਹੈ ਕਿ ਸਾਨੂੰ ਅਵੇਅਰਨੈਸ ਹੋਣ ਦੀ ਅਵੇਅਰਨੈਸ ਤੋਂ ਮਤਲਬ ਹੈ ਕਿ ਤੁਹਾਨੂੰ ਆਪਣੀ ਕੰਡੀਸ਼ਨ ਪਤਾ ਹੋਣੀ ਚਾਹੀਦੀ ਹੈ ਤੁਹਾਡੇ ਗਮਸ ਕਿਸ ਤਰੀਕੇ ਦੇ ਨਾਲ ਵਰਕਆਊਟ ਹੁੰਦੇ ਆ ਜਿਹਦੇ ਵਿੱਚ ਹੈਗਾ ਕਿ ਕਿੰਨੇ ਚਿਰ ਤੋਂ ਇਹ ਪ੍ਰੋਬਲਮ ਹੈਗੀ ਆ ਤੁਹਾਨੂੰ ਕਈ ਹੁੰਦੇ ਵੀ ਬਲੀਡਿੰਗ ਅੱਜ ਹੋਈ ਹੈ ਤੇ ਦੇਖੋ ਡੈਂਟਿਸਟ ਨੈਕਸਟ ਵੀਕ ਅਪਾਇੰਟਮੈਂਟ ਕਈਆਂ ਨੂੰ ਬਹੁਤ ਟਾਈਮ ਹੋ ਜਾਂਦਾ ਬਲੀਡਿੰਗ ਹੁੰਦੇ ਐਂਡ ਦੇ ਟੇਕ ਸੋ ਮਚ ਲੌਂਗ ਕਿ ਜਿਹੜੀ ਪ੍ਰੋਬਲਮ ਹੈ ਕਾਫੀ ਵੱਧ ਚੁੱਕੀ ਹੁੰਦੀ ਹੈ ਸੋ ਉਹ ਜਿਹੜੀ ਹੈਗੀ ਹੈ ਜਦੋਂ ਡੈਂਟਿਸਟ ਐਗਜ਼ਾਮੀਨੇਸ਼ਨ ਕਰਦਾ ਤੁਹਾਡੇ ਦੰਦ ਤੇ ਉਸ ਇਹ ਸਵਾਲ ਸਾਰੇ ਪੁੱਛਦਾ ਵੀ ਕਿੰਨੇ ਚਿਰ ਤੋਂ ਇਹ ਪ੍ਰੋਬਲਮ ਹੈਗੀ ਹੈ ਜਾਂ ਕਿੰਨੇ ਅਰਸੇ ਤੋਂ ਤੁਹਾਨੂੰ ਇਹ ਹੋ ਰਿਹਾ ਹੈ ਰੀਸੈਂਟਲੀ ਹੋਇਆ ਹੈ ਤੇ ਗਮਸ ਦੇ ਨਾਲ ਹੋਰ ਰਿਲੇਟਡ ਇਸ਼ੂ ਤੁਹਾਨੂੰ ਕੀ ਹੈ ਸੋ ਉਹ ਸਾਰੀ ਇਨਫੋਰਮੇਸ਼ਨ ਉਹ ਪੁੱਛਦੇ ਆ ਜਿੱਦਾਂ ਕਿ ਬਰਸ਼ਿੰਗ ਕਿੰਨੀ ਵਾਰੀ ਕਰਦੇ ਹੋ ਤੁਸੀਂ ਕੀ ਯੂਜ਼ ਕਰਦੇ ਹੋ ਕਿਹੜਾ ਟੂਥਪੇਸਟ ਯੂਜ਼ ਕਰਦੇ ਹੋ ਮਾਊਥ ਵਾਸ਼ ਯੂਜ਼ ਕਰਦੇ ਹੋ ਜਾਂ ਕਿੰਨੀ ਕਲੀਨਿੰਗ ਤੁਸੀਂ ਆਪਣੇ ਆਪ ਕਰਦੇ ਹੋ ਸਾਰੀ ਇਨਫੋਰਮੇਸ਼ਨ ਲੈਂਦੇ ਹੈਗੇ ਤੇ ਉਸ ਤੋਂ ਬਾਅਦ ਐਕਸ-ਰੇ ਜਾਂ ਫਿਰ ਜਿਹੜੀ ਗਮਸ ਦੀ ਪਾਕਟਸ ਹੁੰਦੀਆਂ ਜਿਹੜੀਆਂ ਕਿ ਮਸੂੜੇ ਤੇ ਦੰਦ ਦੇ ਵਿੱਚ ਜਿਹੜਾ ਸਪੇਸ ਹੁੰਦਾ ਉਹਨੂੰ ਕਿਹਾ ਜਾਂਦਾ ਉਹ ਫਿਰ ਦੇਖਦੇ ਆ ਵੀ ਕਿੰਨਾ ਕੇਗਾ ਸੋ ਉਹ ਸਾਰੀ ਐਗਜ਼ਾਮਿਨ ਕਰਕੇ ਫਿਰ ਤੁਹਾਨੂੰ ਦੱਸਦੇ ਆ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਨੇ
plan ਕੀਤਾ ਤੁਹਾਡੇ ਲਈ and next I will go on more of the complication of gum diseases. You know, I wanted to ask you before, like, you know, sometime what's the best time to go to dentist actually, because parents sometimes think, you know, only we will take our children when they got problem. What's the youngest age of when should a parent should take their child to a dentist starting point? Yeah, so a very good question, and it's quite a common question we get actually. With regards to children, they start to get their teeth around 6 months and so on. 6 months, okay. Yeah. So that's when the first teeth start to come through. However, I think it's always a good idea that when a parent, for example, comes for their own checkup, to bring the children. Sometimes there's not an awful lot we can do for somebody who's just got, you know, a couple of little baby teeth. Just so, you know, there's that. But it's getting the patient, the child, used to the dental surgery, so that when they're older, they're not scared. You know. So they get used to the routine they get of used going to the dentist environment. And it's you know, it's a good idea for parents to do something fun with the child after you know, a dental visit, just to make it like a day of it, so they, you know, they can remember it and you know, have positive feelings about coming to the dentist. So get a sticker or something. Exactly, we provide stickers, and then, you know, so on and so forth. So yeah. ਸੋ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਹੀ ਸੀ ਵੀ ਕਈ ਵਾਰੀ ਹੁੰਦਾ ਸਾਡੇ ਕਈ ਜਿਹੜੇ ਵਿਊਅਰਸ ਨੇ ਉਹ ਜਾਣਨਾ ਚਾਹੁੰਦੇ ਸੀ ਵੀ ਕਿਹੜੀ ਉਮਰ ਹੁੰਦੀ ਹੈ ਬੱਚਿਆਂ ਨੂੰ ਡੈਂਟਿਸਟ ਕੋਲ ਲੈ ਜਾਣ ਲਈ। ਕਈ ਵਾਰੀ ਅਸੀਂ ਸੋਚਦੇ ਹਾਂ ਵੀ ਜਦੋਂ ਕੋਈ ਦੰਦ 'ਚ ਤਕਲੀਫ ਹੋਏ ਤਾਂ ਹੀ ਅਸੀਂ ਬੱਚੇ ਨੂੰ ਲੈ ਕੇ ਜਾਈਏ ਡੈਂਟਿਸਟ ਕੋਲ, ਅਵੋਇਡ ਕੀਤਾ ਜਾਂਦਾ ਹੈ। ਲੇਕਿਨ ਤਾਹਿਰ ਨੇ ਦੱਸਿਆ ਕਿ ਬੈਸਟ ਹੁੰਦਾ ਕਿ ਜਦੋਂ ਬੱਚਾ 6 ਮਹੀਨਿਆਂ ਦਾ ਹੈ ਜਾਂ ਉਹਦੇ ਦੰਦ ਨਿਕਲਣੇ ਚਾਲੂ ਹੋ ਰਹੇ ਨੇ ਤੇ ਤੁਸੀਂ ਉਹਨੂੰ ਆਪਣੇ ਨਾਲ ਲੈ ਕੇ ਜਾਓ, ਡੈਂਟਿਸਟ ਨੂੰ ਇੰਟਰੋਡਿਊਸ ਕਰਾਓ, ਤਾਂ ਕਿ ਜਦੋਂ ਜਿੱਦਾਂ ਵੱਡਾ ਹੋਏਗਾ ਉਹਦੇ ਮਨ ਦੇ ਵਿੱਚ ਭੈ ਨਹੀਂ ਹੁੰਦਾ। ਕਈ ਲੋਕ ਕਾਫੀ ਡਰਦੇ ਨੇ ਡੈਂਟਿਸਟ ਕੋਲ ਜਾਣ ਵਾਸਤੇ, they don't want to go to dentist, especially ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਕਾਫੀ ਡਰ ਹੁੰਦਾ, ਪਤਾ ਨਹੀਂ ਕੀ ਕਰਨਾ। ਜਦੋਂ ਚੇਅਰ ਦੇਖਦੇ ਆ ਐਂਡ ਇੰਸਟਰੂਮੈਂਟ ਵਗੈਰਾ ਜਿਹੜੇ ਹੈਗੇ ਅਰਾਊਂਡ ਦੇਖਦੇ ਆ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਡਰ ਹੁੰਦਾ ਹੈ। ਸੋ ਜਦੋਂ ਆਪਣੇ ਪੇਰੈਂਟਸ ਦੇ ਨਾਲ ਰੈਗੂਲਰ ਟਰੀਟਮੈਂਟ ਕਰਾਉਣ ਲਈ ਜਾਂਦੇ ਹੈਗੇ ਆ, ਈਵਨ ਦੋ ਉਹਨਾਂ ਦੇ ਦੰਦ ਨਾ ਵੀ ਹੋਣ ਤਾਂ ਵੀ ਜਦੋਂ ਰੈਗੂਲਰ ਜਾਂਦੇ ਆ ਤੇ ਬਾਏ ਦਾ ਟਾਈਮ ਜਦੋਂ ਉਹਨਾਂ ਦੇ ਫੁੱਲੀ ਜਿਹੜੇ ਦੰਦ ਨੇ ਡਿਵੈਲਪ ਹੋ ਜਾਂਦੇ ਆ, ਉਹ ਈਜ਼ੀ ਫੀਲ ਕਰਦੇ ਆ, ਉਹਨਾਂ ਨੂੰ ਪੇ ਨਹੀਂ ਹੁੰਦਾ ਜਾਣ ਦਾ, ਦੇ ਫੀਲ ਹੈਪੀ ਟੂ ਗੋ। ਐਂਡ ਇਹਦੇ ਨਾਲ ਤੁਸੀਂ ਇੰਟਰੋਡਿਊਸ ਕਰਾ ਸਕਦੇ ਹੋ, ਸਟੀਕਰ ਦੇ ਸਕਦੇ ਹੋ ਬੱਚੇ ਨੂੰ ਜਦੋਂ ਕਿ ਉਹ ਡੈਂਟਿਸਟ ਤੋਂ ਹੋ ਕੇ ਆਉਣ ਤੇ ਉਹਨਾਂ ਨੂੰ ਇੱਕ ਪ੍ਰੇਜ਼ ਮਿਲੇ ਵੀ ਹਾਂ ਮੈਂ ਵਧੀਆ ਕੰਮ ਕੀਤਾ, ਮੈਂ ਆਪਣੇ ਦੰਦ ਚੈੱਕ ਕਰਾਏ ਆ ਐਂਡ ਦੇ ਫੀਲ ਗੁੱਡ ਅਬਾਊਟ। ਜਾਂ ਉਹਨਾਂ ਨੂੰ ਤੁਸੀਂ ਨਵਾਂ ਬਰਸ਼ ਲੈ ਕੇ ਦੇ ਸਕਦੇ ਹੋ, ਕੋਲਗੇਟ, ਉਹ ਸਮਥਿੰਗ ਵਟ ਦੇ ਲਾਈਕ ਹੈ ਨਾ, ਜੋ ਵੀ ਉਹ ਪਸੰਦ ਕਰਦੇ ਨੇ, ਵਿਚ ਹੈਲਪ ਦੈਮ ਟੂ ਯੂ ਨੋ ਕਿ ਪ੍ਰੇਜ਼ ਕਰਨ ਵਾਸਤੇ ਵੀ ਹਾਂ ਤੁਸੀਂ ਅੱਜ ਡੈਂਟਿਸਟ ਕੋਲ ਗਏ ਸੀ। ਕਿਉਂਕਿ ਕਾਫੀ ਬੱਚੇ ਹੈ, ਕਾਫੀ ਸਾਡੇ ਜਿਹੜੇ ਵਿਊਅਰਸ ਨੇ ਕਹਿੰਦੇ ਸਾਡੇ ਬੱਚੇ ਕਾਫੀ ਡਰਦੇ ਨੇ ਡੈਂਟਿਸਟ ਕੋਲ ਜਾਣ ਲਈ। ਸੋ ਇਹ ਹੈਗਾ ਕਿ ਅਗਰ ਤੁਸੀਂ ਅਰਲੀ ਉਮਰ ਤੋਂ ਉਹਨਾਂ ਨੂੰ ਸਟਾਰਟ ਕਰਾਉਂਦੇ ਹੈਗੇ ਹੋ ਤੇ ਆਪਣੇ ਨਾਲ ਲੈ ਕੇ ਜਾਂਦੇ ਹੋ, ਫਿਰ ਉਹ ਐਟਮੋਸਫੇਅਰ ਤੋਂ ਯੂਜ਼ ਟੂ ਹੋ ਜਾਂਦੇ ਆ। ਕਿਉਂਕਿ ਪਹਿਲੇ ਸਟਾਰਟਿੰਗ ਦੇ ਵਿੱਚ ਤਾਂ ਉਹਨਾਂ ਦੇ ਇੰਨੇ ਦੰਦ ਹੁੰਦੇ ਨਹੀਂ ਹੈ, ਸੋ ਚੈੱਕਅਪ ਦਾ ਟਾਈਮ ਵੀ ਬਹੁਤ ਘੱਟ ਲੱਗਦਾ ਹੈਗਾ। ਸੋ ਇਹਦੇ ਵਿੱਚ ਹੁੰਦਾ ਕਿ ਬਾਏ ਦਾ ਟਾਈਮ ਜਦੋਂ ਗਰੋ ਹੋਣ ਤੇ ਕੋਈ ਪ੍ਰੋਬਲਮ ਵੀ ਨਹੀਂ ਹੁੰਦੀ। ਕਿਉਂਕਿ ਬੱਚਿਆਂ ਦੇ ਵਿੱਚ ਦੇਖਣ ਦੇ ਵਿੱਚ ਆਇਆ ਟੂਥ ਡਿਕੇ ਜਿਹੜਾ ਹੈ ਕਾਫੀ ਮਾਤਰਾ ਦੇ ਵਿੱਚ UK ਦੇ ਵਿੱਚ ਵੱਧ ਰਿਹਾ ਹੈਗਾ। ਟੂਥ ਡਿਕੇ ਦੀ ਪ੍ਰੋਬਲਮ ਜਿਹੜੀ ਹੈਗੀ ਆ ਬੱਚਿਆਂ ਦੇ ਵਿੱਚ ਕਾਫੀ ਦੇਰ ਤੋਂ ਹੈਗੀ, ਬਟ ਨਾਓ ਇਟਸ ਗੈਟਿੰਗ ਵਰਸ ਬਿਕੋਜ਼ ਸਾਡੇ ਬੱਚੇ ਜਿਹੜੇ ਆ ਸ਼ੂਗਰੀ ਫੂਡ ਹੋ ਗਿਆ, ਸ਼ੂਗਰੀ ਡਰਿੰਕਸ ਕਾਫੀ ਲੈਂਦੇ ਨੇ ਤੇ ਸਾਨੂੰ ਪਤਾ ਨਹੀਂ ਲੱਗਦਾ ਕਿਸ ਤਰੀਕੇ ਦੇ ਨਾਲ ਕੋਪ ਕਰਨਾ ਹੈ ਜਾਂ ਕਿਸ ਤਰੀਕੇ ਦੇ ਨਾਲ ਬੱਚੇ ਦੇ ਦੰਦ ਸਾਫ਼ ਕਰਨੇ ਆ। ਸੋ ਥੋੜੀ ਜੀ ਇਹਦੇ ਵਿੱਚ ਹੋਰ ਜਾਣਕਾਰੀ ਅਸੀਂ ਲਾਂਗੇ, ਬਟ ਬਿਫੋਰ ਇਸ ਦੇयर इज एनी complication for gum diseases before we go in further? Yeah, complication. The main complication of gum disease is if it's severe, you can get tooth loss. Your teeth can start to move. So sometimes we see people where they start to get spacing between the teeth, especially the front teeth, and the smile changes. Other pain, you can get pain, you can get abscesses and so on. So you know, it's all things that if we can prevent, you know, it's always better. ਸੋ ਕਾਫੀ ਕੰਪਲੀਕੇਸ਼ਨ ਹੋ ਸਕਦੇ ਆ ਜਿਹਦੇ ਵਿੱਚ ਡਾਕਟਰ ਸਾਹਿਬ ਨੇ ਦੱਸਿਆ ਕਿ ਤੁਹਾਡੇ ਦੰਦ ਜਿਹੜੇ ਆ ਲੋਸਟ ਹੋ ਸਕਦੇ ਆ, ਮਿਸਿੰਗ ਹੋ ਸਕਦੇ ਆ। ਸਮਾਈਲ ਜਿਹੜੀ ਹੈ, ਬਿਕੋਜ਼ ਇੱਕ ਸਮਾਈਲ ਜਿਹੜੀ ਹੈ ਜਦੋਂ ਤੁਸੀਂ ਇਟਸ ਮੇਕ ਐਵਰੀਬਾਡੀ ਕਿ ਅਸੀਂ ਕੌਨਫੀਡੈਂਟ ਫੀਲ ਨਹੀਂ ਕਰਦੇ ਜੇਕਰ ਸਾਡੀ ਸਮਾਈਲ ਨਾਈਸ ਨਹੀਂ ਹੈ। ਸੋ ਤਾਹਿਰ ਮੇਕ ਸ਼ੋਰ ਕਰਦੇ ਆ ਵੀ ਤੁਸੀਂ ਸਾਰੇ ਅੱਛੀ ਤਰ੍ਹਾਂ ਸਮਾਈਲ ਕਰ ਸਕੋ। ਸੋ ਵੀ ਹੈਵ
फुल टूथ ਜਿਹੜੇ ਸਾਡੇ ਦੰਦ ਨੇ ਸਾਰੇ ਹੋਣ ਤੇ ਅਸੀਂ ਸਮਾਈਲ ਕਰਨਾ ਪਸੰਦ ਕਰਦੇ ਹਾਂ ਲੇਕਿਨ ਜੇਕਰ ਨਾ ਹੋਣ ਤੇ we try to hide ourselves, we don't want to smile and certain issues ਜਿਹੜੇ ਹੈਗੇ ਕਿ we see that we are not comfortable as well when we are with other people, so these are the things can be happen and pain ਜਿਹੜੀ ਹੈਗੀ ਹੈ ਇਹ ਵੀ ਇੱਕ ਕਾਰਨ ਹੈਗਾ complication in gum diseases की pain ਕਾਫੀ ਹੁੰਦੀ ਹੈਗੀ ਹੈ and ਜਿੱਦਾਂ ਟਾਹੀ ਨੇ ਦੱਸਿਆ ਕਿ prevention ਅਸੀਂ ਕਰ ਸਕਦੇ ਹਾਂ ਜਿੱਦਾਂ ਕਿ ਜਿਹੜੀ ਟੈਕਨੀਕਸ ਟਾਹੀ ਨੇ ਸਾਨੂੰ ਦੱਸਿਆ ਉਹਨਾਂ ਨੂੰ अपना के ਅਸੀਂ ਜਿਹੜੇ ਗਮ ਡਿਜ਼ੀਜ਼ ਹੈ ਨਾ ਤੋਂ ਰਾਹਤ ਪਾ ਸਕਦੇ ਹਾਂ, ਸੋ ਵੀ ਸ਼ੁੱਡ ਚੂਜ਼ ਆਲ ਥੀਸ ਟੈਕਨੀਕਸ ਟੂ ਹੈਲਪ ਆਵਰਸੈਲਫ ਜਿਹੜੇ ਸਾਡੇ ਨਾਲ ਦੇ ਸਾਡੇ ਬੱਚੇ ਨੇ ਜਾਂ ਬਜ਼ੁਰਗ ਨੇ ਜਿਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਕਿਸ ਤਰੀਕੇ ਦੇ ਨਾਲ ਅਸੀਂ ਦੰਦਾਂ ਦੀ ਗਮਾਂ ਦੀ ਲੁੱਕ ਆਫਟਰ ਕਰਨੀ ਹੈ ਤੇ ਉਹਨਾਂ ਨੂੰ ਐਕਸਪਲੇਨ ਕਰ ਸਕਦੇ ਹਾਂ। ਸੋ ਚੱਲਾਂਗੇ ਨੈਕਸਟ ਜਿਹੜਾ ਹੈ ਟੂਥ ਡਿਕੇ ਜੋ ਕਿ ਕਾਫੀ ਸਾਡੇ ਵਿਊਅਰਸ ਜਾਣਨਾ ਚਾਹੁੰਦੇ ਸੀ ਟੂਥ ਡਿਕੇ ਦੇ ਬਾਰੇ, ਕਾਫੀ ਜ਼ਿਆਦਾ ਤੌਰ ਜਿਹੜੇ ਸਾਡੇ ਵਿਊਅਰਸ ਸੀਗੇ ਪੇਰੈਂਟਸ ਸੀਗੇ ਐਂਡ ਦੇ ਵਾਂਟ ਟੂ ਨੋ ਮੋਰ ਅਬਾਊਟ ਟੂਥ ਡਿਕੇ ਕਿ ਕਿਸ ਤਰੀਕੇ ਦੇ ਨਾਲ ਰੋਕਿਆ ਜਾ ਸਕਦਾ ਹੈ ਐਂਡ ਸਾਡੇ ਇੱਕ ਵਿਊਅਰ ਸੀਗੇ ਤਾਹਿਰ ਉਹਨਾਂ ਨੇ ਪੁੱਛਿਆ ਸੀ ਕਿ ਵੀ ਮੇਰੇ ਬੇਟੇ ਦੇ ਸਾਰੇ ਦੰਦ ਜਿਹੜੇ ਆ ਕਾਲੇ ਹੋ ਗਏ ਆ ਐਂਡ ਕੀ ਉਹਨੂੰ ਰਿਮੂਵ ਕਰਨਾ ਬੈਟਰ ਰਹੇਗਾ ਕਿ ਇੱਦਾਂ ਹੀ ਰਹਿਣ ਦੀਏ ਜਿੱਦਾਂ ਹੈਗੇ ਆ। I would strongly advise that they seek professional help. Okay. That's first and foremost. I mean, the dentist will check the teeth and will give you the best advice that they can appropriate to that. Because there could be several causes for what you're seeing, but I would always get professional advice and then make a decision based on that. ਸੋ ਜਿਨ੍ਹਾਂ ਨੇ ਸਾਡੇ ਜਿਹੜੇ ਵਿਊਅਰਸ ਸੀ ਜਿਹੜਾ ਜਾਣਨਾ ਚਾਹੁੰਦੇ ਸੀ ਜਿਨ੍ਹਾਂ ਦੇ ਬੇਟੇ ਦੇ ਜਿਹੜੇ ਦੰਦ ਨੇ ਸਾਰੇ ਕਾਲੇ ਹੋ ਚੁੱਕੇ ਨੇ ਤੇ ਤਾਹਿਰ ਆਇਓ ਦੱਸਦੇ ਕਿ ਤੁਸੀਂ ਪ੍ਰੋਫੈਸ਼ਨਲੀ ਜਿਹੜੇ ਤੁਹਾਡੇ ਡੈਂਟਿਸਟ ਨੇ ਉਹਨਾਂ ਨੂੰ ਪੁੱਛ ਕੇ ਸਲਾਹ ਕਰਕੇ ਫਿਰ ਤੁਸੀਂ ਡਿਸਾਈਡ ਕਰ ਸਕਦੇ ਹੋ ਕਿਉਂਕਿ ਕਾਫੀ ਪਰਸਨਲ ਹੁੰਦਾ ਜਦੋਂ ਕਿ ਡੈਂਟਿਸਟ ਸਾਹਮਣੇ ਨਾ ਹੋਈ ਦੇਖਿਆ ਨਾ ਹੋਈ ਬੱਚੇ ਨੂੰ ਐਂਡ ਦੀ ਉਮਰ ਤੇ ਵੀ ਡਿਪੈਂਡ ਕਰਦਾ ਐਂਡ ਸਰਟਨ ਮੈਡੀਕਲ ਕੰਡੀਸ਼ਨ ਜਿਹੜੀਆਂ ਹੁੰਦੀਆਂ ਕਈ ਵਾਰੀ ਉਹ ਵੀ ਦੇਖਣੀਆਂ ਪੈਂਦੀਆਂ ਐਂਡ ਜਿਹੜਾ ਰੀਜ਼ਨ ਕੀ ਹੋਇਆ ਟੂਥ ਡਿਕੇ ਜਿਹੜਾ ਹੋਇਆ ਉਹਦੇ ਰੀਜ਼ਨਸ ਵੀ ਪਤਾ ਹੋਣੇ ਚਾਹੀਦੇ ਹੈਗੇ ਸੋ ਇਹਨਾਂ ਦੀ ਓਪੀਨੀਅਨ 'ਚ ਇਹ ਬੈਟਰ ਹੈਗਾ ਕਿ ਤੁਸੀਂ ਆਪਣੇ ਡੈਂਟਿਸਟ ਕੋਲ ਜਾ ਕੇ ਬੱਚੇ ਨੂੰ ਨਾਲ ਲਿਜਾ ਕੇ ਤੇ ਮਸ਼ਵਰਾ ਕਰੋ ਕਿ ਕੀ ਉਹਦੇ ਲਈ ਬੈਟਰ ਰਹੇਗਾ ਸੋ ਦੈਟਸ ਦ ਬੈਸਟ। ਸੋ ਵਿਲ ਗੋ ਔਨ ਵਾਟ ਇਜ਼ ਟੂਥ ਡਿਕੇ ਐਕਚੁਅਲੀ ਜਿਹੜੇ ਸਾਡੇ ਵਿਊਅਰਸ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਅਸੀਂ ਦੱਸ ਦਈਏ ਵੀ ਟੂਥ ਡਿਕੇ ਹੁੰਦਾ ਕੀ ਹੈਗਾ। So tooth decay, the technical term for that is dental caries, and it's caused mainly by bacteria building up around the tooth, but also the bacteria need sugar. Okay, the bacteria, once they're exposed to the sugar, they will actually start to create acid onto your tooth and will slowly make a hole into the tooth. Okay, and as this hole progresses it gets deeper and deeper and sometimes the tooth might break. Sometimes the decay goes so deep that it goes into the pulp chamber, which is the nerve center of the tooth. That's very bad condition actually if the children's having that, isn't it? So tooth decay ਦਾ ਮੈਂ ਪੁੱਛਿਆ ਸੀਗਾ ਤਾਹਿਰ ਨੂੰ ਵੀ ਹੁੰਦਾ ਕੀ ਹੈ ਸੋ ਇਹਨਾਂ ਨੇ ਦੱਸਿਆ ਕਿ ਜਿਹੜੇ ਡੈਂਟਲ ਕੇਅਰ ਦੇ ਵਿੱਚ ਜਿਹੜਾ ਬੈਕਟੀਰੀਆ ਹੁੰਦਾ ਹੈ ਤੁਹਾਡੇ ਦੰਦ ਦੇ ਆਲੇ ਦੁਆਲੇ ਲੱਗ ਜਾਂਦਾ ਹੈ ਐਂਡ ਇਹ ਜਿਹੜਾ ਹੈਗਾ ਸ਼ੂਗਰੀ ਐਸਿਡ ਦੇ ਤੌਰ ਤੇ ਬਿਲਟ ਹੋ ਜਾਂਦਾ ਹੈ ਜੋ ਕਿ ਤੁਹਾਡੇ ਦੰਦ ਨੂੰ ਖਾਲੀ ਕਰੀ ਜਾਂਦਾ ਹੈ ਮੇਕ ਇਟ ਲਾਈਕ ਅ ਹੋਲ ਜਿੱਦਾਂ ਮੋਰੀ ਵਰਗੂ ਸੁਰਾਖ ਹੋਣੇ ਚਾਲੂ ਹੋ ਜਾਂਦੇ ਆ ਤੁਹਾਡੇ ਦੰਦ ਦੇ ਵਿੱਚ ਤੇ ਕਈ ਵਾਰੀ ਇਹ ਕਾਫੀ ਡੀਪ ਵੀ ਹੋ ਜਾਂਦਾ ਤੇ ਇਟਸ ਗੋਇੰ ਟੂ ਬੀ ਹਾਰਡ ਫॉर ਚਿਲड्रन ਟੂ tell then it's only when they have a pain then they will able to say, isn't it? Yeah, I mean, again going back to seeing a dentist regularly, I mean they can spot the tooth decay and it's always best. I mean on average every 6 months you need to be taking children to the dentist and have a thorough examination and problems like this can be easily picked up by the professional. Yes. ਸੋ ਜਿੱਦਾਂ ਤਾਹਿਰ ਨੇ ਦੱਸਿਆ ਕਿ ਜੇਕਰ ਬੱਚੇ ਦਾ ਰੈਗੂਲਰ ਚੈੱਕਅਪ ਜਿਹੜਾ ਹੁੰਦਾ ਦੰਦਾਂ ਦਾ ਡੈਂਟਲ ਜਿਹੜਾ ਹੁੰਦਾ ਚੈੱਕਅਪ ਅਗਰ ਤੁਸੀਂ ਕਰਾਉਂਦੇ ਰਹਿੰਦੇ ਐਵਰੀ 6 ਮੰਥ ਤੇ ਫਿਰ ਇਹੋ ਜਿਹੀ ਪ੍ਰੋਬਲਮ ਨਹੀਂ ਹੁੰਦੀ ਤੇ ਇਹ ਵੀ ਦੱਸਦੀ NHS ਵੱਲੋਂ ਜਿਹੜਾ ਹੈਗਾ ਅੰਡਰ 16 ਜਿਹੜੀ ਹੈਗੀ ਹੈ ਉਹ ਫ੍ਰੀ ਸਰਵਿਸ ਪ੍ਰੋਵਾਈਡ ਕੀਤੀ ਜਾਂਦੀ ਹੈ ਅਗਰ ਕਿਸੇ ਨੂੰ ਨਹੀਂ ਪਤਾ ਹੈਗਾ ਤੇ ਡੈਂਟਲ ਸਰਵਿਸ ਜਿਹੜੀ ਹੈਗੀ ਹੈ ਜੇਕਰ ਤੁਹਾਨੂੰ ਲਰਨਿੰਗ ਡਿਸੇਬਿਲਿਟੀ ਹੈ ਜਾਂ ਸਰਟਨ ਬੈਨੀਫਿਟਸ ਤੇ ਉਹ ਤੇ ਉਹ ਵੀ ਜਿਹੜੇ ਕਿ ਤੁਹਾਡੇ ਦੇਖ ਕੇ ਘੱਟ ਪੈਸੇ ਤੁਹਾਡੇ ਕੋਲ ਲਿੱਤੇ ਜਾਂਦੇ ਆ ਕਈ ਵਾਰੀ ਅਸੀਂ ਸੋਚਦੇ ਆ ਵੀ ਸਾਡੇ ਕਾਫੀ ਪੈਸੇ ਲੱਗ ਜਾਣੇ
अगर असी डेंटल ते गए बट देयर इज़ ऑप्शंस इज़ वैल जेकर तुसी प्राइवेट भी करांदे हो ਉਹਦੇ ਤੇ ਵੀ ਤੁਹਾਡੇ ਆਪਸ਼ਨਸ ਹੁੰਦੇ ਆ ਤੁਸੀਂ ਸਮੋਲ ਪੇਮੈਂਟ ਤੋਂ ਵੀ ਸਟਾਰਟ ਕਰ ਸਕਦੇ ਹੋ ਸਰਟਨ ਜਿਹੜੀ ਹੁੰਦੀ ਹੈ ਉਹਨਾਂ ਦੇ ਕੋਲ ਕੁਛ ਨਾ ਕੁਛ ਪਲੈਨਿੰਗ ਹੁੰਦੀ ਹੈਗੀ ਹੈ ਜਿਹੜੀ ਤੁਸੀਂ ਅਡਾਪਟ ਕਰਕੇ ਆਪਣੇ ਦੰਦਾਂ ਦੀ ਦੇਖਭਾਲ ਚੰਗੇ ਤਰੀਕੇ ਦੇ ਨਾਲ ਕਰ ਸਕਦੇ ਫੈਮਿਲੀ ਪਲਾਨ ਵੀ ਪੂਰਾ ਹੁੰਦਾ ਹੈ ਜੇਕਰ ਤੁਸੀਂ ਫੈਮਿਲੀ ਜੁਆਇਨ ਕਰਨੀ ਹੋਏ ਤੇ ਉਹਦੇ ਨਾਲ ਵੀ ਫਿਰ ਉਹ ਉਸ ਆਧਾਰ ਤੇ ਤੁਹਾਨੂੰ ਡਿਸਕਾਊਂਟ ਵਗੈਰਾ ਵੀ ਦਿੰਦੇ ਹੈਗੇ ਸੋ ਫਰੋਮ NHS ਬੱਚਿਆਂ ਦੇ ਲਈ ਜਿਹੜੀ ਹੈਗੀ ਡੈਂਟਲ ਟ੍ਰੀਟਮੈਂਟ ਜਿਹੜੀ ਹੁੰਦੀ ਹੈ ਸੋ ਫਾਰ ਫ੍ਰੀ ਹੁੰਦੀ ਹੈਗੀ ਹੈ ਐਂਡ ਵੀ ਗੋਇੰ ਟੂ ਗੋ ਮੋਰ ਇਨ ਡੈਪਥ ਐਜ਼ ਵੈਲ ਫॉर treatment. Okay, so treatment of gum disease, tooth decay we were talking about. Sorry. That's fine. Tooth decay. Generally, you'd need what patients mainly call fillings. Fillings. Okay. Yeah. So the decay is removed from the tooth, and then it's restored with a suitable material to make the tooth strong again. ਸੋ ਜਿਹੜੀ ਟ੍ਰੀਟਮੈਂਟ ਹੈਗੀ ਹੈ ਬੇਸਿਕਲੀ ਫੀਲਿੰਗ ਕੀਤੀ ਜਾਂਦੀ ਹੈ ਜੋ ਕਿ ਭਰਿਆ ਜਾਂਦਾ ਹੈਗਾ ਦੰਦਾਂ ਨੂੰ ਉਹ ਹੁੰਦਾ ਜਾਂ ਫਿਰ ਰਿਮੂਵ ਕੀਤਾ ਜਾਂਦਾ ਹੈ ਕੋਈ ਸੂਟੇਬਲ ਜਿਹੜੀ ਹੁੰਦੀ ਹੈ ਮਟੀਰੀਅਲ ਦੇ ਨਾਲ ਉਹਦੀ ਜਗ੍ਹਾ ਤੇ ਕੱਟ ਕੇ ਸੋ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਟੂਥ ਡਿਕੇ ਜਿਹੜਾ ਹੈਗਾ ਉਹਨੂੰ ਠੀਕ ਕੀਤਾ ਜਾਂਦਾ ਹੈਗਾ ਐਨੀ ਅਦਰ ਟ੍ਰੀਟਮੈਂਟ ਦੇ ਹੈਵ these are the main ones. Yeah, so that's a treatment when obviously the decay has got into the tooth, but you can get you can do some prevention which might help to prevent tooth decay, which is always better, and that's going back to brushing and keeping your teeth clean and avoiding sugary things. I mean, the sugar in the diet is a massive cause of tooth decay, so looking after the diet is very important. So we're going to talk about the diet as well before I'll just give this information. So ਜਿਹੜੀ ਹੈਗੀ ਮੇਨ ਪ੍ਰੀਵੈਂਟਿੰਗ ਜਿਹੜਾ ਟੂਥ ਡਿਕੇ ਲਈ ਹੈਗਾ ਕਿ ਸਪੈਸ਼ਲੀ ਅਸੀਂ ਜਦੋਂ ਬੱਚੇ ਦੇ ਯੰਗ ਏਜ ਤੋਂ ਜਿਹੜੀ ਟੂਥ ਬਰਸ਼ਿੰਗ ਹੈਗੀ ਹੈ ਬੱਚੇ ਨੂੰ ਅਸੀਂ ਕਰਨਾ ਸਿਖਾਈਏ ਜਾਂ ਫਿਰ ਅੱਜ ਕੱਲ੍ਹ ਵੀਡੀਓ ਵੀ ਅਵੇਲੇਬਲ ਨੇ ਕਈ YouTube ਤੇ ਤੁਸੀਂ ਦੇਖੋ ਤੇ ਤੁਹਾਨੂੰ ਦੱਸਿਆ ਜਾਏਗਾ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਛੋਟੇ ਬੱਚੇ ਨੂੰ ਇੰਟਰੋਡਿਊਸ ਕਰਾ ਸਕਦੇ ਹੋ ਸੌਫਟ ਬਰਸ਼ ਦੇ ਨਾਲ ਜਾਂ ਕਿੱਦਾਂ ਸਾਫ਼ ਕਰਨਾ ਮਸੂੜਿਆਂ ਦੇ ਆਲੇ ਦੁਆਲੇ ਕਿਉਂਕਿ ਯੂ ਕੈਨ ਸਟਾਰਟ ਵਿਦ ਗਮਸ ਕਲੀਨਿੰਗ ਇਜ਼ ਵੈਲ ਸੋ ਗਮ ਕਲੀਨਿੰਗ ਤੋਂ ਤੁਸੀਂ ਟੂਥ ਦੀ ਵੀ ਇੰਟਰੋਡਕਸ਼ਨ ਕਰਾ ਸਕਦੇ ਹੋ ਵੈਨ ਯੂ ਸੀ ਜਿਹੜਾ ਬੱਚੇ ਦਾ ਪਹਿਲਾ ਦੰਦ ਜਦੋਂ ਆਉਂਦਾ ਸੀ ਕਹਿੰਦੇ ਆ ਉਸ ਤੋਂ ਹੀ ਤੁਸੀਂ ਆਪਣੀ ਜਿਹੜੀ ਹੈਗੀ ਬਰਸ਼ਿੰਗ ਕਰਨਾ ਬੱਚੇ ਦੇ ਲਈ ਚਾਲੂ ਕਰ ਸਕਦੇ ਹੋ ਐਂਡ ਉਸ ਤੋਂ ਇਹ ਹੈਗਾ ਕਿ ਬੱਚਾ ਹੌਲੀ ਹੌਲੀ ਸਿੱਖ ਜਾਂਦਾ ਹੈ ਉਹ ਯੂ ਕੈਨ ਟੇਕ ਆਪਣੇ ਬੱਚੇ ਨੂੰ ਨਾਲ ਲੈ ਕੇ ਬਾਥਰੂਮ ਦੇ ਵਿੱਚ ਟੋਇਲਟ ਜਿੱਥੇ ਵੀ ਤੁਸੀਂ ਬਰਸ਼ ਕਰਦੇ ਹੋ ਜੇ ਤੁਸੀਂ ਉਹਨੂੰ ਕਾਪੀ ਕਰਨ ਨੂੰ ਕੋਸ਼ਿਸ਼ ਵੱਲ ਦੇਖ ਕੇ ਕਿਸ ਤਰੀਕੇ ਦੇ ਨਾਲ ਬਰਸ਼ ਕਰਦੇ ਆ ਉਹ ਇੰਟਰੋਡਕਸ਼ਨ ਕਰਾਓ ਵੀ ਇਸ ਤਰੀਕੇ ਦੇ ਨਾਲ ਬੱਚਾ ਫਿਰ ਤੁਹਾਨੂੰ ਦੇਖ ਕੇ ਕਾਪੀ ਕਰੇਗਾ ਤੇ ਉਹਨੂੰ ਆਪਣੇ ਆਪ ਹੌਲੀ ਹੌਲੀ ਆ ਜਾਏਗਾ ਵੀ ਮੈਂ ਕਰਨਾ ਹੈ ਬਰਸ਼ ਕਰਨਾ ਫਿਰ ਮੈਂ ਮਾਊਥ ਵਾਸ਼ ਕਰਨਾ ਹੈ ਜਾਂ ਸੌਣ ਤੋਂ ਪਹਿਲਾਂ ਇੱਕ ਉਹਦੀ ਰੂਟੀਨ ਬਣ ਜਾਂਦੀ ਹੈ ਸੋ ਇਸ ਤਰੀਕੇ ਦੇ ਨਾਲ ਤੁਸੀਂ ਟੂਥ ਡਿਕੇ ਜਿਹੜਾ ਕਿ ਬੱਚਾ ਦੇ ਵਿੱਚ UK ਦੇ ਵਿੱਚ ਕਾਫੀ ਵੱਡੀ ਪ੍ਰੋਬਲਮ ਹੋ ਰਹੀ ਹੈ ਉਹਦੇ ਤੋਂ ਆਪਣੇ ਬੱਚਿਆਂ ਨੂੰ ਬਚਾ ਸਕਦੇ ਹੋ ਸੋ ਟਰਾਈ ਟੂ ਇੰਟਰੋਡਿਊਸ ਬੱਚਿਆਂ ਨੂੰ ਵੈਰੀ ਯੰਗ ਏਜ ਤੋਂ ਦੰਦਾਂ ਦੀ ਦੇਖਭਾਲ ਕਿੱਦਾਂ ਕਰਨੀ ਹੈਗੀ ਹੈ ਉਹ ਯੂ ਕੈਨ ਗਿਵ ਐਵਰੀ ਡੇ ਜਿੱਦਾਂ ਕਿ ਡਾਕਟਰ ਤਾਹਿਰ ਨੇ ਮੈਂਸ਼ਨ ਕੀਤਾ ਕਿ ਸਟਿੱਕਰ ਵਗੈਰਾ ਤੁਸੀਂ ਦੇ ਸਕਦੇ ਹੋ ਅਗਰ ਬੱਚੇ ਤੁਹਾਡੇ ਬਰਸ਼ਿੰਗ ਕਰਨਾ ਨਹੀਂ ਪਸੰਦ ਕਰਦੇ ਘਰ ਦੇ ਵਿੱਚ ਵੀ ਕੁਝ ਇਹੋ ਜਿਹਾ ਕਰ ਸਕਦੇ ਹੋ ਜਿਹਦੇ ਨਾਲ ਕਿ ਬੱਚੇ ਨੂੰ ਇੰਕਰੇਜਮੈਂਟ ਮਿਲੇ ਕਿ ਮੈਂ ਆਪਣੇ ਬਰਸ਼ ਕਰਨਾ ਹੈ ਟੀਥ ਜਾਂ ਕੋਈ ਪ੍ਰੇਸ ਕਰੋ ਵੀਕਐਂਡ ਤੇ ਤੁਹਾਨੂੰ ਸਰਟਨ ਥਿੰਗਸ ਵੀ ਕੈਨ ਡੂ ਤੇ ਸਾਨੂੰ ਪਤਾ ਹੁੰਦਾ ਸੀ ਆਪਣੇ ਬੱਚੇ ਨੂੰ ਕਿਸ ਤਰੀਕੇ ਦੇ ਨਾਲ ਇਸ ਚੀਜ਼ ਦੇ ਵਿੱਚ ਲਿਆਉਣਾ ਹੈ ਸੋ ਬਟ ਮੇਨਲੀ ਹੈਗਾ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਹੜੀ ਸ਼ੂਗਰੀ ਸਟਫ ਹੈਗੀ ਹੈ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈਗੀ ਸਾਡੇ ਲਈ ਕਿ ਬੱਚਿਆਂ ਦੇ ਲਈ ਕੱਟ ਡਾਊਨ ਕਰੀਏ ਐਂਡ ਸਪੈਸ਼ਲੀ ਅਗਰ ਉਹ ਖਾਂਦੇ ਆ ਤੇ ਉਸ ਤੋਂ ਬਾਅਦ ਬਰਸ਼ ਕਰਨ ਜਾਂ ਮਾਊਥ ਵਾਸ਼ ਜੋ ਵੀ ਹੈ ਉਹ ਯੂਜ਼ ਕਰਨ ਤੇ ਬੈਟਰ ਰਹੇਗਾ ਕਿਉਂਕਿ ਸ਼ੂਗਰ ਦੇ ਆਧਾਰ ਤੇ ਹੀ ਜਿਹੜਾ ਟੂਥ ਡਿਕੇ ਦਾ ਜਿਹੜਾ ਮੇਨ ਐਸਿਡ ਜਿਹੜਾ ਬਿਲਟ ਅਪ ਹੁੰਦਾ ਹੈ ਉਹ ਸ਼ੂਗਰ ਕਰਕੇ ਹੁੰਦਾ ਹੈ ਇਸ ਲਈ ਇਹਦੇ ਵਿੱਚ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈਗਾ ਕਿ ਜਿਹੜੇ ਬੱਚੇ ਫੂਡ ਜਾਂ ਡਰਿੰਕਸ ਲੈਂਦੇ ਹੈਗੇ ਆ ਅਗਰ ਸੌਣ ਤੋਂ ਪਹਿਲਾਂ ਲੈ ਰਹੇ ਆ ਤੇ ਜ਼ਰੂਰ ਆਪਣਾ ਜਿਹੜਾ ਹੈਗਾ ਮਾਊਥ ਤੇ ਬਰਸ਼ ਕਰਕੇ ਜ਼ਰੂਰ ਸੌਣ ਸੋ ਮੇਕ ਸ਼ੋਰ ਈਵਨ ਮਿਲਕ ਜਿਹੜਾ ਹੈਗਾ ਉਹ ਵੀ ਅਫੈਕਟ ਕਰ ਸਕਦਾ ਹੈਗਾ ਸੋ ਅਸੀਂ ਸੋਚਦੇ ਆ ਵੀ ਜਸਟ ਮਿਲਕ ਹੈ ਬਟ ਉਹਦੇ ਵਿੱਚ ਵੀ ਸ਼ੂਗਰ ਹੁੰਦੀ ਹੈ ਸੋ ਮੇਕ ਸ਼ੋਰ ਕਿ ਅਗਰ ਬੱਚੇ ਨੇ ਕੋਈ ਵੀ ਫੂਡ ਕੁਝ ਵੀ ਲਿੱਤਾ ਹੈ ਬਿਫੋਰ ਗੋਇੰਗ ਟੂ ਸਲੀਪ ਉਹ ਜ਼ਰੂਰ ਬਰਸ਼ ਕਰਕੇ ਸੋਏ ਐਂਡ ਉਹਦੇ ਚੈੱਕ ਤੁਸੀਂ ਆਪ ਵੀ ਦੰਦ ਕਰ ਸਕਦੇ ਹੋ ਅਗਰ ਬੱਚੇ ਨੂੰ ਕੋਈ ਡਿਸੇਬਿਲਿਟੀ ਹੈ ਜਾਂ ਸਪੈਸ਼ਲ ਨੀਡ ਹੈਗੀ ਹੈ ਤੇ ਦੇਰ ਇਜ਼ ਅ ਸਪੈਸ਼ਲ ਜਿਹੜੇ ਹੈਗੇ ਕਲੀਨਿਕਸ ਵੀ ਅਵੇਲੇਬਲ ਨੇ ਜੋ
कि जस्ट स्पैशल तुसी डॉक्टर को अगर रिफेयर कराओ तो स्पैशल क्लिनिक स्पैशल नीड बच्चों ਲਈ एडल्ट्स ਲਈ ਹੁੰਦੇ ਆ ताकि वो उन्हों ਦਾ ਰੈਗੂਲਰ ਚੈੱਕਅਪ ਕਰ ਸਕਣ ਕਈਆਂ ਨੂੰ ਆਟਿਜ਼ਮ ਹੁੰਦਾ ਜਾਂ ਸਰਟਨ ਥਿੰਗਸ ਰਿਲੇਟਡ ਹੁੰਦੇ ਆ ਜਿੱਥੇ ਉਹਨਾਂ ਨੂੰ ਡਰ ਲੱਗਦਾ ਅਸੀਂ ਡੈਂਟਿਸਟ ਕੋਲ ਨਹੀਂ ਜਾਣਾ ਸੋ ਉਹਦੇ ਵਿੱਚ ਤੁਸੀਂ ਜਿਹੜੇ ਹੈਗੇ ਸਪੈਸ਼ਲ ਜਿਹੜੇ ਡੈਂਟਿਸਟ ਨੇ ਸਰਵਿਸ ਜਿਹੜੀ ਪ੍ਰੋਵਾਈਡ ਕੀਤੀ ਜਾਂਦੀ ਹੈ ਥਰੂ ਯੋਰ ਜੀਪੀ ਉਹ ਫਿਰ ਤੁਹਾਨੂੰ ਫਾਰਮ ਭਰ ਕੇ ਦਿੰਦੇ ਹੈਗੇ ਆ ਤੇ ਤੁਸੀਂ ਫਿਰ ਸਪੈਸ਼ਲ ਨੀਡ ਜਿਹੜੇ ਡਾਕਟਰ ਸਪੈਸ਼ਲਿਸਟ ਹੁੰਦੇ ਆ ਡੈਂਟਿਸਟ ਸਪੈਸ਼ਲਿਸਟ ਹੁੰਦੇ ਆ ਉਹਨਾਂ ਦੇ ਕੋਲ ਜਾ ਕੇ ਆਪਣੇ ਬੱਚੇ ਨੂੰ ਜਾਂ ਕੋਈ ਐਡਲਟ ਹੈ ਤੇ ਉਹਨਾਂ ਨੂੰ ਦਿਖਾ ਸਕਦੇ ਹੋ ਸੋ देयर इज एवरी थिंग्स अवेलेबल बट ਹੈਗਾ ਕਿ ਤੁਸੀਂ ਫਾਈਂਡ ਆਊਟ ਕਰ ਸਕਦੇ ਹੋ ਆਪਣੇ ਜੀਪੀ ਤੋਂ ਅਗਰ ਕਿਸੇ ਨੂੰ ਇਹੋ ਜਿਹੀ ਪ੍ਰੋਬਲਮ ਹੈਗੀ ਹੈ ਸੋ ਚੱਲਾਂਗੇ ਹੋਰ ਜਾਣਦੇ ਹੈਗੇ ਆ ਕਿ ਐਨੀਥਿੰਗ ਐਲਸ ਵੀ ਨੀਡ ਟੂ ਫॉर preventing tooth decay we can do doctor Tooth decay, well, yeah. So the prevention of the tooth decay, we'll just do a recap. So, excellent brushing, controlling the diet as well, and visiting your dentist regularly. Yes, that's the thing. So, तीन चीज़ां डॉक्टर साहब ने mention कीतियां कि excellent brushing जड़ी है बहुत important है ते जड़ी diet है बहुत ज़रूरी है ते regular जड़ा dentist है वो ज़रूरी है. So, तीन चीज़ां तुसी अपने mind च रख लो जेकर तुसी अपने बच्चों दी look after कर दियो अगर तुहानू लगता है कि बच्चों नू आने वाले टाइम दे विच प्रॉब्लम ना होए brushing, food and dentist regular checkups. So, चलांगे अपने next जड़ा साडा हैगा ओदे विच information देण तो पहला सीएवली I think do we need to show this leaflet isn't it? You can do, yeah. Yeah. सो ਇਹ ਜਿਹੜੀ ਲੀਫਲੇਟ ਹੈ ਇਹਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਹੈਗਾ ਕਿ ਸਾਰੀ ਜਿਹੜੀ ਇਨਫੋਰਮੇਸ਼ਨ ਹੈ 올 ਇਨਫੋਰਮੇਸ਼ਨ ਜਿਹਦੇ ਵਿੱਚ ਹੈਗਾ ਸਟੈਪ ਟੂ ਇਨਸ਼ੋਰ ਯੋਰ ਚਾਈਲਡ ਸਮਾਈਲ ਲਾਸਟ ਲਾਈਫ ਟਾਈਮ ਐਂਡ ਇਹਦੇ ਵਿੱਚ ਲਿਮਿਟਡ ਸਨੈਕ ਦੇ ਬਾਰੇ ਵੀ ਇਨਫੋਰਮੇਸ਼ਨ ਦਿੱਤੀ ਹੈ ਐਂਡ ਜਿਹਦੇ ਵਿੱਚ ਦੱਸਿਆ ਕਿ ਟੀਚ ਗੁੱਡ ਹੈਬਿਟ ਐਟ ਹੋਮ ਸੋ ਜਿਹੜੀ ਹੈਬਿਟਸ ਅਸੀਂ ਆਪਣੇ ਬੱਚਿਆਂ ਨੂੰ ਘਰੇ ਸਿਖਾ ਸਕਦੇ ਹਾਂ ਉਹ ਐਂਡ ਚੂਜ਼ਿੰਗ ਅ ਰਾਈਟ ਬ੍ਰਸ਼ ਇਜ਼ ਵੈਰੀ ਇੰਪੋਰਟੈਂਟ ਇਜ਼ ਵੈਲ ਕਿਉਂਕਿ ਉਮਰ ਦੇ ਆਧਾਰ ਤੇ ਜਿਹੜਾ ਬ੍ਰਸ਼ ਯੂਜ਼ ਕਰਨਾ ਉਹ ਬਹੁਤ ਜ਼ਰੂਰੀ ਹੁੰਦਾ ਹੈਗਾ ਸੋ ਦੇਰ ਇਜ਼ ਅਲੱਗ-ਅਲੱਗ ਤਰੀਕੇ ਦੇ ब्रश भी साइड ते दिखाए गए जिन्होंने तुसी देख सकते हो एंड अगर तुहानू नहीं पता लगता तो तुसी अपने डेंटिस्ट कोलों पूछ सकते हो और देयर इज़ अ स्पैशल डेंटिस्ट नर्स हर एक क्लिनिक दे विच अवेलेबल होंदी है जो तुहानू गाइड कर सकते हैं भी किहड़े जिहड़े ब्रश ने वो तुहाडे लिए बैटर रहणगे एंड किस कंडीशन लई कई बारी हुंदा गम्स ते जिहड़े हुंदे आ अलग हुंदे हैं ब्रश एंड साइड ते करन वास्ते अलग हुंदे हैं एंड कई बारी कई लोग साडे कोलों भी पूछते हैं भी इलैक्ट्रिक ब्रश ठीक रहणगे कि नॉर्मल ब्रश सो असीं डॉक्टर साहब कोलों पूछते हैं भी किहड़े brushes are the electric one is better or jehड़ा ਅਸੀਂ normal brush use ਕਰਦੇ ਹਾਂ First of all, that is an excellent question. Electric brushes have been shown with various studies to, be able to, you can clean far superior with an electric brush. But I think getting used to using the manual brush properly first is, paramount. I mean, if you can get your techniques right with that and then move on to electric brush, you would do very well. सो डॉक्टर साहब का कहना भी ਜਿਹੜੇ ਇਲੈਕਟ੍ਰਿਕ ਬ੍ਰਸ਼ ਜਿਹਦਾ ਰਿਸਰਚ ਦੇ ਆਧਾਰ ਤੇ ਦੇਖੇ ਤੇ ਕਾਫੀ ਵਧੀਆ ਰਹਿੰਦੇ ਹੈਗੇ ਬਟ ਸਟਾਰਟਿੰਗ ਆਫ ਵਿਦ ਨੋਰਮਲ ਜਿਹੜਾ ਮੈਨੂਅਲ ਬ੍ਰਸ਼ ਹੈਗਾ ਉਹ ਕਾਫੀ ਵਧੀਆ ਰਹਿੰਦਾ ਹੈਗਾ ਸੋ ਤੁਹਾਡੀ ਇਨ ਅ ਵੇ ਇਟਸ ਚੋਇਸ ਹੈ ਤੁਹਾਡੀ ਹੈ ਨਾ ਡਾਕਟਰ ਸਾਹਿਬ ਅਸੀਂ ਇਹ ਕਹਾਂਗੇ ਮੈਨੂਅਲ ਬ੍ਰਸ਼ ਜਿਹੜਾ ਬੈਟਰ ਹੈਗਾ I would say at the moment a lot of people are moving towards the electric brushes. So electric brushes is better, new technique is better ਉਹਦੇ ਵਿੱਚ ਉਹਨਾਂ ਨੇ ਰਿਸਰਚ ਕੀਤਾ ਹੋਇਆ so that's why it's better. ਸੋ ਚੱਲਾਂਗੇ ਆਪਣੇ ਨੈਕਸਟ ਜਿਹੜੀ ਹੈਗੀ ਆ ਟੂਥ ਸੈਂਸਿਟਿਵਿਟੀ ਹੋਣ ਦੇ ਕਾਫੀ ਕਾਰਨ ਹੁੰਦੇ ਡਾਕਟਰ ਸਾਹਿਬ ਸੋ ਇਹਦੇ ਵਿੱਚ ਕਈਆਂ ਨੂੰ ਹੁੰਦਾ ਵੀ ਅਚਾਨਕ ਪੇਨ ਹੋਣ ਲੱਗ ਜਾਂਦੀ ਹੈ ਜਾਂ ਫੀਲਿੰਗ ਆਲਵੇਸ ਕਿ ਕੁਝ ਹੋ ਰਿਹਾ ਉਹਨਾਂ ਦੇ ਦੰਦਾਂ ਦੇ ਵਿੱਚ ਐਂਡ ਕੋਲਡ ਐਂਡ ਹੌਟ ਜਿਹੜੀ ਚੀਜ਼ਾਂ ਹੁੰਦੀਆਂ ਉਹ ਵੀ ਕਾਫੀ ਫੀਲ ਹੁੰਦੀਆਂ ਉਹਨਾਂ ਨੂੰ ਆਪਣੇ ਗਮਸ ਦੇ ਵਿੱਚ ਉਹ ਕੀ ਕਾਰਨ ਹੁੰਦੇ ਨੇ that they feel that sensitivity towards their tooths so some of the main reasons why they're feeling the sensitivity is because a protection that was initially there has now diminished somewhat. This could be due to gums receding, so if the gums are moving away from the teeth, this can expose more of the root of the tooth and that can lead to sensitivity. It could be even going back to when we were talking about tooth decay. Once you have tooth decay, that can cause increased sensitivity as well. And also another reason is acid erosion. So if somebody's having a lot of fizzy drinks or a lot of acidic drinks or foods, that can wear the enamel of the teeth, which is the hard white exterior that we see of the tooth.
and that can lead to sensations like the hot and cold traveling easier through the tooth and giving you sensitivity that way as well. So there's various reasons for the tooth sensitivity, but like we said, gum disease, tooth decay, gum recession, tooth wear, they are the main causes of that. सो डॉक्टर साहब ने मैं पूछ रही सी भी ਜਿਹੜੇ ਸਾਡੇ ਟੂਥ ਸੈਂਸਿਟਿਵਿਟੀ ਕਾਫੀ ਲੋਕਾਂ ਨੂੰ ਹੋ ਜਾਂਦੀ ਹੈਗੀ ਆ ਉਹਦੇ ਵਿੱਚ ਹੁੰਦਾ ਕਿ ਸਾਡੇ ਜਿਹੜੇ ਮੂੰਹ ਦਾ ਪਾਰਟ ਹੈ ਜਦੋਂ ਅਸੀਂ ਖਾਂਦੇ ਆ ਗਰਮ ਚੀਜ਼ ਜਾਂ ਠੰਡੀ ਚੀਜ਼ ਬਹੁਤ ਜ਼ਿਆਦਾ ਸਾਨੂੰ ਕਈ ਵਾਰੀ ਲੱਗਦੀ ਹੈ ਐਂਡ ਸਾਨੂੰ ਪਤਾ ਨਹੀਂ ਲੱਗਦਾ ਕਿ ਕਿਉਂ ਲੱਗ ਰਹੀ ਹੈ ਤੇ ਉਹ ਡਾਕਟਰ ਸਾਹਿਬ ਨੇ ਦੱਸਿਆ ਉਹਦੇ ਕਈ ਕਾਰਨ ਹੋ ਸਕਦੇ ਆ ਇੱਕ ਤੇ ਜਿਹੜੀ ਪ੍ਰੋਟੈਕਸ਼ਨ ਜਿਹੜੀ ਹੁੰਦੀ ਹੈ ਉਹ ਰਿਮੂਵ ਹੋ ਚੁੱਕੀ ਹੁੰਦੀ ਹੈ ਐਂਡ ਜਿਹਦੇ ਵਿੱਚ ਟੂਥ ਡਿਕੇ ਜਾਂ ਗਮਸ ਦੀ ਪ੍ਰੋਬਲਮ ਹੈ ਜਾਂ ਐਸਿਡ ਜਿਹੜਾ ਹੈਗਾ ਉਹ ਹੈਗਾ ਜਿਹਦੇ ਕਰਕੇ ਕਿ ਜਿਹੜੇ ਫਰੀਜ਼ੀ ਡਰਿੰਕ ਜਾਂ ਫੂਡ ਜਿਹੜਾ ਸ਼ੂਗਰੀ ਵਗੈਰਾ ਖਾਂਦੇ ਨੇ ਉਹਨਾਂ ਕਰਕੇ ਜਿਹੜੀ ਹੁੰਦੀ ਹੈ ਉਹ ਸਟਰੋਂਗਨੈਸ ਨਹੀਂ ਰਹਿ ਜਾਂਦੀ ਤੇ ਉਹਦੇ ਕਰਕੇ ਜਿਹੜੀ ਠੰਡੀ ਚੀਜ਼ ਤੇ ਗਰਮ ਚੀਜ਼ ਸਾਨੂੰ ਜ਼ਿਆਦਾ ਲੱਗਦੀ ਹੈਗੀ ਹੈ ਸੋ these are the some ਜਿਹੜੇ ਕਾਰਨਸ ਨੇ ਜਿਨ੍ਹਾਂ ਦੇ ਕਰਕੇ ਸਾਨੂੰ ਇੱਦਾਂ ਲੱਗਦਾ ਵੀ ਟੂਥ ਸੈਂਸਿਟਿਵਿਟੀ ਹੈਗੀ ਹੈ ਸੋ ਹੋਰ ਕੁਝ ਤੁਸੀਂ ਦੱਸਣਾ ਚਾਹੋਗੇ ਵਾਈ ਡੂ ਵੀ ਕਈ ਵਾਰੀ ਕਹਿੰਦੇ ਵੀ ਦੰਦ ਦਰਦ ਹੁੰਦੇ ਆ ਇਸ ਹੀ ਉਸੇ ਕਾਰਨ ਕਰਕੇ ਹੀ ਦਰਦ ਹੁੰਦੇ ਆ ਵੀ ਇਟਸ ਬਿਕੋਜ਼ ਆਫ ਗਮਸ ਜਿਹੜੇ ਹੈਗੇ ਆ ਉਹਨਾਂ ਤੇ reaction ਹੋ ਰਿਹਾ when we're talking about pain we're talking about pain from teeth, yeah? Hanji. Okay, yeah. So pain from teeth can come from various causes. Some of them we already touched upon. Gum disease can cause pain, tooth decay can cause pain. If you've got fractured teeth, if you've broken a tooth, okay, you've cracked a tooth, that can cause pain, or so all of these in combination can cause pain in the mouth. ਸੋ ਜਿਹੜੀ ਦੰਦਾਂ 'ਚ ਦਰਦ ਹੈ ਕਾਫੀ ਕਾਰਨਾਂ ਕਰਕੇ ਹੋ ਜਾਂਦੀ ਕਈ ਵਾਰੀ ਇਨਫੈਕਸ਼ਨ ਵੀ ਹੋ ਸਕਦਾ ਹੈ ਕਈ ਵਾਰੀ ਉਸ ਦੂਸਰੇ ਕਈ ਕਾਰਨ ਜੋ ਕਿ ਅਸੀਂ ਮੈਂਸ਼ਨ ਕੀਤੇ ਉਹਨਾਂ ਕਾਰਨਾਂ ਕਰਕੇ ਵੀ ਹੋ ਸਕਦੀ ਹੈ ਬਟ ਮੇਨਲੀ ਜਿਹੜਾ ਹੈਗਾ ਕਿ ਲੁੱਕ ਆਫਟਰ ਅਗਰ ਤੁਸੀਂ ਕਰਦੇ ਰਹਿੰਦੇ ਹੋ ਡੈਂਟਿਸਟ ਕੋਲ ਰੈਗੂਲਰ ਐਸ 3 ਮੈਂਸ਼ਨ ਜਿਹੜੀਆਂ ਥਿੰਗਸ ਅਸੀਂ ਕੀਤਾ ਸੀ ਬਰਸ਼ਿੰਗ ਐਂਡ ਫੂਡ ਐਂਡ ਜਿਹੜੀ ਹੈਗੀ ਡੈਂਟਿਸਟ ਕੋਲ ਅਗਰ ਤੁਸੀਂ ਅਪਾਇੰਟਮੈਂਟ ਬਣਾ ਕੇ ਰੈਗੂਲਰ ਚੈੱਕ ਕਰਦੇ ਹੋ ਤਿੰਨ ਚੀਜ਼ਾਂ ਦਾ ਧਿਆਨ ਰੱਖਦੇ ਹੋ ਤਾਂ ਤੁਹਾਨੂੰ ਦੰਦਾਂ ਦੀ ਪ੍ਰੋਬਲਮ ਨਹੀਂ ਹੁੰਦੀ ਕਿ ਬਟ ਜੇਕਰ ਤੁਹਾਨੂੰ ਫਿਰ ਵੀ ਪ੍ਰੋਬਲਮ ਹੋ ਰਹੀ ਹੈ ਪੇਨ ਹੋ ਰਹੀ ਹੈ ਤੇ ਇਟਸ ਬੈਟਰ ਟੂ ਗੋ ਟੂ ਡੈਂਟਿਸਟ ਐਂਡ ਹੈਵ ਅ ਚੈੱਕਅਪ ਅਗਰ ਤੁਹਾਨੂੰ ਆਉਂਦੀ ਜਾਂਦੀ ਦਰਦ ਹੈਗੀ ਸਰਟਨ ਪੀਪਲ ਸੇ ਕਿ ਸਾਡੀ ਜਿਹੜੀ ਦਰਦ ਹੈ ਕਦੀ ਆ ਜਾਂਦੀ ਹੈ ਦੰਦ 'ਚ ਕਦੀ ਚਲੀ ਜਾਂਦੀ ਹੈ ਐਂਡ ਦੈਟ ਕੈਨ ਬੀ ਅ ਸੇਮ ਰੀਜ਼ਨ ਡਾਕਟਰ yeah so the sometimes stimuluses that cause the pain, so it's important to identify what starts the pain. I mean, does it start when you have something sweet? Does it start when you have something cold or hot? So knowing the cause of what brings the pain on is always it will help you point you in the right direction. ਓਕੇ ਡਾਕਟਰ ਸਾਹਿਬ ਨੂੰ ਮੈਂ ਪੁੱਛ ਰਹੀ ਸੀ ਵੀ ਕਈ ਸਾਡੇ ਵਿਊਅਰਸ ਕਹਿੰਦੇ ਵੀ ਜਿਹੜੀ ਦੰਦ 'ਚ ਦਰਦ ਹੁੰਦੀ ਆ ਆਉਂਦੀ ਜਾਂ ਜਾਂਦੀ ਰਹਿੰਦੀ ਹੈ ਸੋ ਉਹਦਾ ਕਾਰਨ ਇਹ ਹੋ ਸਕਦਾ ਕਿ ਪਹਿਲੇ ਤਾਂ ਹੈਗਾ ਕਿ ਫਾਈਂਡ ਆਊਟ ਕਰਨਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਕੀ ਖਾਂਦੇ ਹੋ ਉਹਦੇ ਕਰਕੇ ਹੁੰਦੀ ਹੈ ਜਾਂ ਸਰਟਨ ਕੁਝ ਕਰਦੇ ਹੋ ਦੰਦ ਦੇ ਨਾਲ ਬਾਈਟ ਕਰਦੇ ਹੋ ਜਾਂ ਸਰਟਨ ਐਕਟੀਵਿਟੀ ਜਿਹੜੀ ਮੂੰਹ ਦੇ ਨਾਲ ਕਰਦੇ ਹੋ ਉਹਦੇ ਕਰਕੇ ਹੁੰਦਾ ਸੋ ਜਦੋਂ ਪਤਾ ਲੱਗ ਜਾਏ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਟ੍ਰੀਟਮੈਂਟ ਕੀਤੀ ਜਾਂਦੀ ਹੈ ਹੁਣ ਥੋੜ੍ਹਾ ਜਿਹਾ ਅਸੀਂ ਡਾਕਟਰ ਸਾਹਿਬ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਮੋਰ ਔਨ ਡੈਂਟਲ ਕੇਅਰ ਡਿਊਰਿੰਗ ਪ੍ਰੈਗਨੈਂਸੀ ਦੇ ਦੌਰਾਨ ਜਿਹੜੀ ਹੁੰਦੀ ਹੈ ਕਿ ਬਹੁਤ ਜ਼ਰੂਰੀ ਹੁੰਦੀ ਹੈਗੀ ਹੈ ਐਂਡ ਫॉर ਚਿਲਡਰਨ ਇਜ਼ ਵੈਲ ਸੋ ਥੋੜ੍ਹਾ ਜਿਹਾ ਸਾਨੂੰ ਇਹਦੇ ਬਾਰੇ ਦੱਸੋ ਜਿਹੜੀ ਲੇਡੀਜ਼ ਪ੍ਰੈਗਨੈਂਟ ਨੇ ਉਹਨਾਂ ਨੂੰ ਆਪਣੇ ਦੰਦਸ ਐਂਡ ਗਮਸ ਦਾ ਕਿਉਂ ਧਿਆਨ ਰੱਖਣਾ ਜ਼ਰੂਰੀ ਹੈਗਾ ਐਂਡ ਬੱਚਿਆਂ ਦੇ ਲਈ ਵੀ Okay, yeah. So during pregnancy the body is changing, okay? So this can lead to sometimes an increased risk factor for things like gingivitis, and you get a condition called pregnancy gingivitis where the gums are more tender and painful and can bleed more, and sometimes you can get swellings on the gums as well. So it's very important that if you do become pregnant that you make yourself a dental appointment, explain to the dentist that you are pregnant and so on, and they will look after you from there, looking for any specific problems that you might have and providing treatment for that. ਸੋ ਮੈਂ ਡਾਕਟਰ ਸਾਹਿਬ ਕੋਲੋਂ ਜਾਣਨਾ ਚਾਹੁੰਦੀ ਸੀ ਵੀ ਜਿਹੜੀ ਲੇਡੀਜ਼ ਪ੍ਰੈਗਨੈਂਟ ਨੇ ਉਹਨਾਂ ਦੀ ਡੈਂਟਲ ਜਿਹੜੀ ਹੈਗੀ ਹੈ ਕਿ ਉਹ ਬਹੁਤ ਜ਼ਰੂਰੀ ਹੈ ਗਮਸ ਦੀ ਦੇਖਭਾਲ ਕਰਨੀ ਕਿਉਂ ਜ਼ਰੂਰੀ ਹੁੰਦੀ ਹੈ ਸਪੈਸ਼ਲੀ ਬਿਫੋਰ ਆਈ ਸਟਾਰਟ ਕਿ ਇਹ ਦੱਸਦੀ ਕਿ ਜਿਹੜੀ ਵੀ ਪ੍ਰੈਗਨੈਂਟ ਵੂਮਨ ਨੇ ਉਹਨਾਂ ਦੀ ਡੈਂਟਲ ਜਿਹੜੀ ਕੇਅਰ ਹੈ NHS ਵੱਲੋਂ ਫ੍ਰੀ ਪ੍ਰੋਵਾਈਡ ਕੀਤੀ ਜਾਂਦੀ ਹੈਗੀ ਹੈ ਸੋ ਜੇਕਰ ਤੁਸੀਂ ਪ੍ਰੈਗਨੈਂਟ ਹੋ
ਤੇ 1 ਸਾਲ ਤੱਕ ਤੁਹਾਨੂੰ ਪੇ ਨਹੀਂ ਕਰਨਾ ਪੈਂਦਾ ਕੁਝ ਵੀ ਸੋ ਯੂ ਕੈਨ ਹੈਵ ਅ ਫ੍ਰੀ ਚੈੱਕਅਪ ਕਿਸੇ ਵੀ ਕੰਟਰੀ ਤੋਂ ਤੁਸੀਂ ਆਏ ਹੋ ਐਜ਼ ਸਾਡੇ ਵਿਊਅਰਸ ਜਾਣਨਾ ਚਾਹੁੰਦੇ ਸੀ ਕਿ ਕਿੰਨੀ ਕੁ ਪੇਮੈਂਟ ਕਰਨੀ ਪੈਂਦੀ ਹੈ ਜੇਕਰ ਅਸੀਂ ਪ੍ਰੈਗਨੈਂਟ ਆ ਸੋ ਯੂ ਡੋਂਟ ਹੈਵ ਟੂ ਪੇ ਐਨੀਥਿੰਗ ਤੁਹਾਨੂੰ ਪੇ ਕਰਨਾ ਨਹੀਂ ਪੈਂਦਾ ਹੈਗਾ NHS ਵੱਲੋਂ ਇਹ ਸਰਵਿਸ ਜਿਹੜੀ ਹੈ ਫ੍ਰੀ ਪ੍ਰੋਵਾਈਡ ਕੀਤੀ ਜਾਂਦੀ ਹੈ ਪ੍ਰੈਗਨੈਂਟ ਵੂਮਨਸ ਲਈ ਸੋ ਜਾਣਨਾ ਚਾਹੁੰਦੇ ਸੀ ਕਿ ਵੀ ਵਾਈ ਇਟਸ ਇੰਪੋਰਟੈਂਟ ਜਿਹੜੇ ਹੈਗੇ ਕਿ ਗਮ ਡਿਜ਼ੀਜ਼ਸ ਦੇ ਲਈ ਕਿਉਂ ਹੋਰ ਇੰਪੋਰਟੈਂਟ ਹੈਗਾ ਕਿ ਸਪੈਸ਼ਲੀ ਜਦੋਂ ਤੁਸੀਂ ਪ੍ਰੈਗਨੈਂਟ ਹੋ ਉਸ ਦੌਰਾਨ ਧਿਆਨ ਰੱਖਣਾ ਕਿਉਂ ਜ਼ਰੂਰੀ ਹੈ ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਬਾਡੀਜ਼ ਜਿਹੜੇ ਹਾਰਮੋਨਸ ਚੇਂਜ ਹੁੰਦੇ ਆ ਜਦੋਂ ਲੇਡੀਜ਼ ਪ੍ਰੈਗਨੈਂਟ ਹੁੰਦੀ ਹੈ ਉਸ ਦੌਰਾਨ ਜਿਹੜੇ ਹੈਗੇ ਗਮਸ ਜਿਹੜੇ ਹੈਗੇ ਜ਼ਿਆਦਾ ਪ੍ਰੋਨ ਹੁੰਦੇ ਆ ਬਲੀਡ ਜ਼ਿਆਦਾ ਹੋ ਸਕਦੇ ਆ ਉਹਦੇ ਵਿੱਚ ਸੋਜਸ ਆ ਸਕਦੀ ਹੈਗੀ ਹੈ ਇਸ ਕਾਰਨਾਂ ਕਰਕੇ ਤੁਸੀਂ ਗਾਂ ਆਪਣੇ ਜਿਹੜੇ ਹੈਗੇ ਆ ਰਾਈਟ ਤਰੀਕੇ ਦੇ ਨਾਲ ਗਮ ਜਿਹੜੇ ਹੈਲਥੀ ਬਣਾ ਸਕੋ ਸੋ ਤੁਸੀਂ ਅਗਰ ਪ੍ਰੈਗਨੈਂਟ ਹੈਗੇ ਹੋ ਤਾਂ ਤੁਸੀਂ ਆਪਣੇ ਡੈਂਟਿਸਟ ਤੋਂ ਅਪਾਇੰਟਮੈਂਟ ਲੈ ਸਕਦੇ ਹੋ ਐਂਡ ਉਹ ਤੁਹਾਡਾ ਪੂਰਾ ਚੈੱਕਅਪ ਕਰਨਗੇ ਉਹਨਾਂ ਨੂੰ ਤੁਸੀਂ ਦੱਸਣਾ ਜ਼ਰੂਰ ਹੈ ਕਿ ਮੈਂ ਪ੍ਰੈਗਨੈਂਟ ਹੈਗੀ ਹਾਂ ਤੇ ਫਿਰ ਉਹ ਪੂਰਾ ਚੈੱਕਅਪ ਕਰਨਗੇ ਐਂਡ ਰੈਗੂਲਰ ਅਪਾਇੰਟਮੈਂਟ ਤੁਸੀਂ ਐਜ਼ ਅ 6 ਮੰਥ ਅਗਰ ਤੁਹਾਨੂੰ ਲੱਗਦਾ ਹੈ ਵੀ ਪ੍ਰੈਗਨੈਂਸੀ ਕਰਕੇ ਤੁਹਾਡੇ ਬਲੀਡਿੰਗ ਜ਼ਿਆਦਾ ਹੋ ਰਹੀ ਹੈ ਜਾਂ ਸਰਟਨ ਕੰਡੀਸ਼ਨ ਵਰਸ ਹੋ ਰਹੀ ਹੈ ਦੰਦਾਂ ਦੀ ਤੇ ਜਾਂ ਗਮਸ ਦੀ ਤੇ ਤੁਸੀਂ ਆਪਣੇ ਡੈਂਟਿਸਟ ਨੂੰ ਦੱਸ ਸਕਦੇ ਹੋ ਬਟ ਮੇਕ ਸ਼ੋਰ ਅਗਰ ਤੁਸੀਂ ਪ੍ਰੈਗਨੈਂਟ ਹੋ ਤੇ ਜ਼ਰੂਰ ਆਪਣੇ ਡੈਂਟਿਸਟ ਦੇ ਨਾਲ ਰਾਬਤਾ ਕਾਇਮ ਕਰੋ ਉਹਨਾਂ ਕੋਲੋਂ ਜ਼ਰੂਰ ਅਪਾਇੰਟਮੈਂਟ ਬਣਾਓ ਤਾਂ ਕਿ ਉਹ ਤੁਹਾਡੇ ਦੰਦਾਂ ਦੀ ਦੇਖਭਾਲ ਕਰ ਸਕਣ ਐਂਡ ਫਿਊਚਰ ਦੇ ਵਿੱਚ ਜਾਂ ਤੁਹਾਨੂੰ ਗਮ ਡਿਜ਼ੀਜ਼ ਨਾ ਹੋਏ ਜਾਂ ਤੁਸੀਂ ਦੰਦ ਨਾ ਲੂਜ਼ ਆਪਣਾ ਕਰੋ ਸੋ ਇਸ ਲਈ ਜ਼ਰੂਰੀ ਹੈਗਾ ਕਿ ਸਟਾਰਟਿੰਗ ਤੋਂ ਹੀ ਇਫ ਯੂ ਆਰ ਪ੍ਰੈਗਨੈਂਟ ਮੇਕ ਸ਼ੋਰ ਯੂ ਗੋਟ ਯੋਰ ਡੈਂਟਿਸਟ ਅਪਾਇੰਟਮੈਂਟ ਇਜ਼ਨਟ ਇਟ ਡਾਕਟਰ That's right, yeah. ਸੋ ਜਿਹੜੀ ਗਮਸ ਨੇ ਐਜ਼ ਅ ਪ੍ਰੈਗਨੈਂਸੀ ਦੇ ਦੌਰਾਨ ਅਗਰ ਕਈ ਲੇਡੀਜ਼ ਨੂੰ ਹੈਗੇ ਉਹਨਾਂ ਦਾ ਵੀ ਡਾਕਟਰ ਸਾਹਿਬ ਕੀ ਸੇਮ ਤਰੀਕਾ ਹੈਗਾ ਬਰਸ਼ਿੰਗ ਵਗੈਰਾ ਔਰ ਦੇ ਹੈਵ ਟੂ ਹੈਵ ਸਰਟਨ ਡਿਫਰੈਂਟ ਤਰੀਕੇ ਦੇ ਨਾਲ ਉਹਨਾਂ ਨੂੰ ਕਲੀਨਿੰਗ ਕਰਨੀ ਹੈ ਸੇਮ ਤਰੀਕੇ ਦੇ ਨਾਲ ਸੋ ਜਿਹੜੀ ਡੈਂਟਲ ਕੇਅਰ ਹੈਗੀ ਹੈ ਗਮਸ ਦੀ ਟੀਥ ਸੀ ਜਿੱਦਾਂ ਕਿ ਅਸੀਂ ਪਹਿਲੇ ਐਕਸਪਲੇਨ ਕੀਤਾ ਸੀਗਾ ਉਹ ਸੇਮ ਹੀ ਹੈਗੀ ਹੈ ਦੇਰ ਇਜ਼ ਨਥਿੰਗ ਚੇਂਜ ਫॉर ਪ੍ਰੈਗਨੈਂਟ ਵੂਮਨ ਸੋ ਉਸੇ ਤਰੀਕੇ ਨਾਲ ਤੁਸੀਂ ਆਪਣੇ ਦੰਦ ਸਾਫ਼ ਕਰਨੇ ਆ ਜਾਂ ਅਗਰ ਤੁਹਾਨੂੰ ਡੈਂਟਿਸਟ ਨੇ ਦੱਸਿਆ ਐਕਸਟਰਾ ਮਾਊਥ ਵਾਸ਼ ਜਾਂ ਸਰਟਨ ਫॉर ਗਮ ਉਹ ਤੁਸੀਂ ਉਹਨਾਂ ਨੂੰ ਫੋਲੋ ਕਰਨਾ ਹੈਗਾ ਅਦਰ ਦੈਨ ਦੈਟ ਜਿਹੜੇ ਨੋਰਮਲ ਹੈਗੇ ਆ ਲੋਕ ਉਹਨਾਂ ਦੇ ਆਧਾਰ ਤੇ ਦੇਖੇ ਤੇ ਸੇਮ ਥਿੰਗਸ ਜਿਹੜੇ ਹੈਗੇ ਆ ਪ੍ਰੈਗਨੈਂਟ ਵੂਮਨਸ ਤੇ ਵੀ ਜ਼ਾਹਿਰ ਹੁੰਦੇ ਆ ਕਿ ਉਹਨਾਂ ਨੇ ਵੀ ਸੇਮ ਤਰੀਕੇ ਦੇ ਨਾਲ ਆਪਣੇ ਦੰਦਾਂ ਦੀ ਤੇ ਗਮਸ ਦੀ ਲੁੱਕ ਆਫਟਰ ਕਰਨੀ ਹੈਗੀ ਆ ਸੋ ਚੱਲਾਂਗੇ ਥੋੜਾ ਜਿਹਾ ਬੱਚਿਆਂ ਦੇ ਬਾਰੇ ਹੋਰ ਜਾਣਦੇ ਆ ਕਿ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਇਨਕਰੇਜ ਅਸੀਂ ਕਰ ਸਕਦੇ ਆ ਕਿ ਉਹ ਆਪਣੇ ਦੰਦਾਂ ਦੀ ਦੇਖਭਾਲ ਕਰਨ ਬਿਕੋਜ਼ ਇੱਕ ਤੇ ਉਹਨਾਂ ਨੂੰ ਐਜ਼ ਵੀ ਮੈਂਸ਼ਨ ਇਨ ਦ ਅਰਲੀਅਰ ਕਿ ਉਹਨਾਂ ਨੂੰ ਡਰ ਬਹੁਤ ਲੱਗਦਾ ਡੈਂਟਿਸਟ ਕੋਲੋਂ ਆਈ ਡੋਨਟ ਨੋ ਵਾਈ ਸੋ ਵੀ ਕੈਨ ਯੂ ਪ੍ਰੋਬਬਲੀ ਹੈਵ ਸੀਨ ਮੈਨੀ ਚਿਲਡਰਨ ਸੋ ਤੁਹਾਡੇ ਆਪਣੇ ਐਕਸਪੀਰੀਅੰਸ ਦੇ ਨਾਲ ਅਗਰ ਤੁਸੀਂ ਸਾਡੇ ਜਿਹੜੇ ਵਿਊਅਰਸ ਨੇ ਜਾਂ ਪੇਰੈਂਟਸ ਹੈਗੇ ਆ ਉਹਨਾਂ ਨੂੰ ਦੱਸ ਸਕੋ ਵੀ ਤੁਸੀਂ ਇਹ ਚੀਜ਼ਾਂ ਅਪਣਾ ਸਕਦੇ ਹੋ ਤਾਂ ਕਿ ਜਿਹੜੇ ਬੱਚੇ ਖੁੱਲ ਕੇ ਤੁਹਾਡੇ ਕੋਲ ਆਰਾਮ ਨਾਲ ਆ ਸਕਣ Yeah, I mean, certainly, I mean, I think there's a lot of resources out there nowadays, especially with apps and you can find videos and so on, of how first dental visit and so on. But generally speaking, I mean, encouragement is paramount. I mean, you should always encourage the children, make it a positive experience. When you take your child to the dentist, you can make a day out of it and so on, and it becomes more memorable for them that way. And being positive, not talking about pain or this is going to hurt and things like that, words which can provoke fear in the child, so avoiding this kind of talk really, and explaining as a sort of a fun experience, and they get to have a little ride on the chair, and all these kind of things help encourage them, and you can tell your children you'll get a sticker afterwards, and our practice we have sort of brushing charts and so on which we provide to them, so it's a positive experience is what you want to portray Absolutely. and get through to so ਤਾਹੀ ਨੇ ਸਾਨੂੰ ਦੱਸਿਆ ਕਿ ਕਾਫੀ ਕੁਝ ਤੁਸੀਂ ਕਰ ਸਕਦੇ ਹੋ ਜਦੋਂ ਅਸੀਂ ਬੱਚਿਆਂ ਨੂੰ ਇਨਕਰੇਜ ਕਰਨਾ ਸੋ ਕਹਿੰਦੇ ਵੀ ਕਾਫੀ ਰਿਸੋਰਸਿਸ ਜਿਹੜੇ ਹੈਗੇ ਅਵੇਲੇਬਲ ਹੈਗੇ ਆ ਜਿਹਦੇ ਵਿੱਚ ਐਪਸ ਹੈਗੀਆਂ ਤੁਸੀਂ ਆਪਣੇ ਆਈਪੈਡ ਤੇ ਜਾਂ ਫੋਨ ਤੇ ਬੱਚਿਆਂ ਨੂੰ ਐਪਸ ਡਾਊਨਲੋਡ ਕਰਾ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਬਰਸ਼ਿੰਗ ਕੀਤੀ ਜਾਂਦੀ ਹੈ ਜਾਂ ਜਦੋਂ ਤੁਸੀਂ ਡੈਂਟਿਸਟ ਕੋਲ ਜਾਂਦੇ ਹੋ ਤੇ ਸਮੋਲ ਵੀਡੀਓਜ਼ ਉਹਨਾਂ ਨੇ ਕ੍ਰੀਏਟ ਕੀਤੇ ਹੁੰਦੇ ਆ ਉਸ ਐਪ ਦੇ ਵਿੱਚ ਵੀ ਤੁਸੀਂ ਫਰਸਟ ਵਿਜ਼ਿਟ ਤੇ ਜਾਣਾ ਤੇ ਕਿਤਾ ਉੱਥੇ ਰਿਸੈਪਸ਼ਨਿਸਟ ਹੁੰਦੀ ਹੈ ਰਿਸੈਪਸ਼ਨਿਸਟ ਤੁਹਾਨੂੰ ਫਿਰ ਅੱਗੇ ਲੈ ਕੇ ਜਾਂਦੀ ਹੈ ਫਿਰ ਡੈਂਟਿਸਟ ਦੇ ਰੂਮ ਦੇ ਵਿੱਚ ਕੀ ਹੁੰਦਾ ਐਂਡ ਉੱਥੇ ਕਿਹੜੀ ਚੀਜ਼ਾਂ ਦੇ ਨਾਲ ਤੁਹਾਡਾ ਚੈੱਕਅਪ ਹੁੰਦਾ ਈਵਨ ਐਪਸ ਦੇ ਵਿੱਚ ਤੁਸੀਂ ਉਹ ਚੀਜ਼ਾਂ ਨੂੰ ਯੂਜ਼ ਕਰਕੇ ਕਿਸੇ ਹੋਰ ਦੇ ਦੰਦ ਬੱਚੇ ਸਾਫ਼ ਕਰ ਰਹੇ ਹੁੰਦੇ ਆ ਬਟ ਉਹ ਹੁੰਦਾ ਕਿ ਬੱਚੇ ਦਾ ਜਿਹੜਾ ਇੱਕ ਡਰ ਜਿਹਾ ਹੈਗਾ
ਡੈਂਟਿਸਟ ਕੋਲ ਜਾਣ ਦਾ ਉਹ ਦੂਰ ਹੋ ਜਾਂਦਾ ਜਦੋਂ ਉਹ ਇਸ ਐਪ ਤੇ ਕੰਮ ਕਰਦੇ ਨੇ। ਇਟਸ ਲਾਈਕ ਅ ਗੇਮ, ਜਿੱਦਾਂ ਕਹਿ ਲਓ ਗੇਮ ਪਲੇ ਕਰਨੀ ਐਜ਼ ਅ ਡੈਂਟਿਸਟ, ਪ੍ਰੋਟੈਂਡ ਪਲੇ ਜਿਹਨੂੰ ਅਸੀਂ ਕਹਿੰਦੇ ਆ, ਉਹ ਵੀ ਤੁਸੀਂ ਇਸ ਐਪਸ ਤੇ ਕਰ ਸਕਦੇ ਹੋ। ਐਂਡ ਫਸਟ ਡੈਂਟਲ ਵਿਜ਼ਿਟ ਜਿਹੜਾ ਹੈਗਾ ਉਹਦਾ ਤੁਸੀਂ ਪਲੈਨਿੰਗ ਕਰ ਸਕਦੇ ਹੋ ਆਪਣੇ ਬੱਚੇ ਦੇ ਨਾਲ, ਤਾਂ ਕਿ ਉਹਦਾ ਐਕਸਪੀਰੀਅੰਸ ਜਿਹੜਾ ਵਧੀਆ ਹੋਏ। ਫੋਰ ਇੰਸਟੈਂਟ ਤੁਸੀਂ ਡੈਂਟਿਸਟ ਦੀ ਅਪਾਇੰਟਮੈਂਟ ਤੁਹਾਡੀ 10-11 ਵਜੇ ਦੀ ਹੈ, ਪਹਿਲੇ ਤੁਸੀਂ ਬੱਚੇ ਨੂੰ ਕਹਿ ਸਕਦੇ ਅਸੀਂ ਪਾਰਕ 'ਚ ਜਾਵਾਂਗੇ, ਫਿਰ ਉਸ ਤੋਂ ਬਾਅਦ ਅਸੀਂ ਡੈਂਟਿਸਟ ਕੋਲ ਜਾਵਾਂਗੇ। ਜਦੋਂ ਚੈੱਕਅਪ ਹੋ ਗਿਆ ਫਿਰ ਜਿਹੜੀ ਤੇਰੀ ਫੇਵਰੇਟ ਪਲੇਸ ਹੈ ਉੱਥੇ ਲੈ ਕੇ ਜਾਵਾਂਗੇ। ਸੋ ਜਿਹੜਾ ਵਿਜ਼ਿਟ ਹੈ ਉਹ ਇਸ ਤਰੀਕੇ ਦੇ ਨਾਲ ਬਣੇ ਕਿ ਇੱਕ ਡੇ ਆਊਟ ਹੋਏ, ਵਧੀਆ ਤਰੀਕੇ ਦੇ ਨਾਲ ਉਹਨੂੰ ਯਾਦਗਾਰ ਬਣਾ ਸਕੋ, ਤਾਂ ਕਿ ਬੱਚਾ ਨੈਕਸਟ ਟਾਈਮ ਕਹੇ ਮੈਂ ਫਿਰ ਜਾਣਾ ਡੈਂਟਿਸਟ ਕੋਲ। ਸੋ ਇਸ ਤਰੀਕੇ ਦੇ ਨਾਲ ਪੋਜ਼ੀਟਿਵ ਜਿਹੜੇ ਐਕਸਪੀਰੀਅੰਸ ਅਸੀਂ ਉਹਨਾਂ ਨੂੰ ਕਰਾ ਸਕਦੇ ਹਾਂ। ਐਂਡ ਸਭ ਤੋਂ ਅਨਦਰ ਗੱਲ ਹੈਗੀ ਕਿ ਟੀਚਿੰਗ ਦੈਮ ਦ ਵੈਲਿਊ ਆਫ ਟੀਥ, ਜਿਹੜੇ ਹੈਗੇ ਕਿ ਉਹਨਾਂ ਨੂੰ ਦੱਸਣਾ ਕਿ ਦੰਦ ਤੁਹਾਡੇ ਲਈ ਕਿਉਂ ਜ਼ਰੂਰੀ ਹੈਗੇ ਆ ਐਂਡ ਇਹਨਾਂ ਦੀ ਦੇਖਭਾਲ ਕਰਨੀ ਕਿਉਂ ਜ਼ਰੂਰੀ ਹੈ। ਸੋ ਉਹ ਤੁਸੀਂ ਆਪਣੇ ਐਕਸਪੀਰੀਅੰਸ ਤੋਂ ਦੱਸ ਸਕਦੇ ਹੋ, ਜਾਂ ਅਗਰ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਅਸੀਂ ਬੱਚੇ ਨੂੰ ਦੱਸੀਏ ਕਿ ਕਿਉਂ ਸਾਡੇ ਦੰਦ ਸਾਡੇ ਲਈ ਇੰਪੋਰਟੈਂਟ ਨੇ, ਕਿਉਂ ਸਾਡੇ ਜਿਹੜੇ ਗਮਸ ਨੇ ਇਟਸ ਰੀਲੀ ਇੰਪੋਰਟੈਂਟ ਫॉर ਅਸ। ਸੋ ਥੋੜਾ ਟੀਚ ਕਰਾਂਗੇ ਤੇ ਫਿਰ ਬੱਚਿਆਂ ਨੂੰ ਵੈਲਿਊ ਪਤਾ ਲੱਗੇਗੀ ਕਿ ਹਾਂ ਮੈਂ ਆਪਣੇ ਦੰਦ ਸਾਫ਼ ਕਰਨੇ ਆ। ਕਈ ਵਾਰੀ ਅਸੀਂ ਉਹਨਾਂ ਨੂੰ ਦੱਸਦੇ ਨਹੀਂ ਆ ਕਿ ਅਸੀਂ ਇਹ ਕਹਿ ਦਿੰਦੇ ਹਾਂ ਵੀ ਦੰਦ ਸਾਫ਼ ਕਰਨੇ ਆ, ਪਰ ਉਹਦਾ ਰੀਜ਼ਨ ਬਿਹਾਈਂਡ ਕੀ ਹੁੰਦਾ ਹੈ ਕਿ ਗਮਸ ਕਿਉਂ ਕਲੀਨ ਕਰਨੇ ਆ, ਉਹ ਰੀਜ਼ਨ ਨਹੀਂ ਅਸੀਂ ਦੱਸਦੇ। ਪਰ ਜਦੋਂ ਬੱਚੇ ਨੂੰ ਪਤਾ ਲੱਗੇ ਹਾਂ ਮੈਂ ਆਪਣੇ ਦੰਦ ਇਸ ਕਾਰਨਾਂ ਕਰਕੇ ਸਾਫ਼ ਕਰਨੇ ਆ, ਗਮਸ ਦੀ ਦੇਖਭਾਲ ਇਸ ਲਈ ਕਰਨੀ ਹੈ, ਫਿਰ ਉਹ ਆਪਣੇ ਆਪ ਕਰਦੇ ਹੈਗੇ। ਸੋ ਆਲਵੇਸ ਮੇਕ ਸ਼ੋਰ ਕਿ ਬੱਚੇ ਨੂੰ ਦੱਸੋ ਕਿ ਕੀ ਪੁਆਇੰਟ ਹੈ, ਕਿਸ ਕਰਕੇ ਅਸੀਂ ਆਪਣੇ ਦੰਦ ਸਾਫ਼ ਕਰਨੇ ਆ। ਸੋ ਜਿਹੜੇ ਵੀਡੀਓਜ਼ ਜਿੱਦਾਂ ਕਿ ਤਾਹਿਰ ਨੇ ਮੈਂਸ਼ਨ ਕੀਤਾ, ਇਹਦੇ ਵਿੱਚ ਸਾਰਾ ਦੱਸਿਆ ਹੁੰਦਾ ਕਿ ਵੈਲਿਊ ਕੀ ਹੈ ਸਾਡੇ ਦੰਦਾਂ ਦੀ, ਗਮਸ ਦੀ ਵੈਲਿਊ ਕੀ ਹੈ, ਕਿਉਂ ਅਸੀਂ ਲੁੱਕ ਆਫਟਰ ਕਰਨੇ ਹੈਗੇ। ਸੋ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਬੱਚੇ ਨੂੰ ਦੱਸ ਸਕਦੇ ਹੋ, ਇੰਟਰੋਡਿਊਸ ਕਰਾ ਸਕਦੇ ਐਂਡ ਦੇ ਵਿਲ ਇੰਜੋਏ। ਐਂਡ ਉਹਨਾਂ ਦੀ ਦੰਦਾਂ ਦੀ ਜਿਹੜੀ ਪ੍ਰੋਬਲਮ ਹੈਗੀ ਹੈ, ਜਿਹੜੀ ਕਿ ਸਾਡੇ UK ਵਿੱਚ ਜ਼ਿਆਦਾ ਹੋ ਰਹੀ ਹੈ, ਉਹ ਫਿਰ ਅਸੀਂ ਘਟਾ ਸਕਦੇ ਹੈਗੇ ਹਾਂ। ਸੋ ਹੁਣ ਥੋੜ੍ਹਾ ਜਿਹਾ ਡਾਕਟਰ ਸਾਹਿਬ ਅਸੀਂ ਜਾਣਾਂਗੇ ਹੈਲਥੀ ਟੀਥ ਐਂਡ ਹੈਲਥੀ ਫੂਡ, ਕਿਉਂਕਿ ਦੰਦਾਂ ਦਾ ਜਿਹੜਾ ਕਨੈਕਸ਼ਨ ਹੈ ਬਹੁਤ ਜ਼ਿਆਦਾ ਸਾਡੇ ਫੂਡ ਦੇ ਨਾਲ ਲਿੰਕ ਹੈਗਾ। ਸੋ ਕਈ ਵਾਰੀ ਅਸੀਂ ਬਚਪਨ 'ਚ ਤੇ ਸਾਡੇ ਦੰਦ ਠੀਕ ਹੁੰਦੇ ਆ, ਸਾਡੇ ਪੇਰੈਂਟਸ ਲੁੱਕ ਆਫਟਰ ਸਾਨੂੰ ਮੇਕ ਸ਼ੋਰ ਕਰਦੇ, ਪਰ ਐਜ਼ ਐਡਲਟ ਕਈਆਂ ਦੇ ਦੰਦ ਬਹੁਤ ਛੇਤੀ ਖਰਾਬ ਹੋ ਜਾਂਦੇ ਆ। ਸੋ ਥੋੜ੍ਹਾ ਜਿਹਾ ਅਗਰ ਤੁਸੀਂ ਸਾਨੂੰ ਦੱਸੋ ਵੀ ਫੂਡ ਕਿੱਦਾਂ ਅਸੀਂ ਅਵੋਇਡ ਕਰਨਾ ਹੈ, ਕਿਸ ਤਰੀਕੇ ਦੇ ਨਾਲ ਅਸੀਂ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਬੇਸਿਕਲੀ ਹੈਲਥੀ ਆਪਸ਼ਨ ਅਸੀਂ ਚੂਜ਼ ਕਰਕੇ ਆਪਣੇ ਦੰਦਾਂ ਦੀ ਸਿਹਤ ਵਧੀਆ ਕਰ ਸਕਦੇ ਹਾਂ। Yeah, okay. So I think if we start talking about what's bad for the teeth, that will sort of eliminate that's a good one. a lot of the things. So things that are bad for your teeth mainly are things that contain a lot of sugar. Okay, and I'll touch on this as well. There is some confusion about let's take an example. So if you have a cup of tea, okay, you're going to put some sugar in the tea, okay. So a lot of time patients will come and say, look, I have two sugars in my tea, and we tell them, look, you need to cut the sugar down. So they say, okay, I'll cut that down to just 1 sugar in my tea. But in fact, it's not the amount that's going in. But that has other health effects like weight gain and so on, but it's actually the frequency of the sugar. So cutting down the sugar from say 2 teaspoons to 1 will have a positive effect, but it still will give you tooth decay. Okay. Yeah. And the reason for that is even a small amount of sugar inside the mouth, the bacteria can utilize that and start to cause tooth decay. So in fact what we need to be doing is reducing the frequency that they're having sugars as well. So cutting down sugar is a must, and also cutting down the frequency of the sugar. Okay. So for example, if they're having sugar say 3 times a day, if you start by cutting that down to even just like once a day, that's a step in the right direction. If you can eliminate it totally, then even better. But cutting down from 2 teaspoons to 1 is not actually going to have much of an effect on tooth decay. So it's the frequency is very important. So cutting down a number of times you're having sugar, as well as the amount of sugar as well. ਸੋ ਡਾਕਟਰ ਸਾਹਿਬ ਨੇ ਇੱਕ ਬਹੁਤ ਵਧੀਆ ਗੱਲ ਕਹੀ ਹੈ ਕਿ ਵੀ ਜਿਹੜੀ ਸ਼ੂਗਰ ਹੈਗੀ ਹੈ ਉਹ ਤਾਂ ਸਾਨੂੰ ਪਤਾ ਵੀ ਕਾਫੀ ਬੈਡ ਹੈਗੀ ਸਾਡੇ ਦੰਦਾਂ ਲਈ, ਪਰ ਇਹ ਇੰਪੋਰਟੈਂਟ ਹੈ ਕਿ ਕਿੰਨੀ ਵਾਰ ਅਸੀਂ ਸ਼ੂਗਰ ਇਨਟੇਕ ਕਰਦੇ ਹਾਂ,
ਕਿੰਨੀ ਵਾਰੀ ਕਈ ਵਾਰੀ ਡਾਕਟਰ ਸਾਹਿਬ ਨੇ ਐਗਜ਼ਾਮਪਲ ਦਿੱਤਾ ਕਿ ਕਈ ਵਾਰੀ ਲੋਕ ਕਹਿੰਦੇ ਆ ਵੀ ਅਸੀਂ 2 ਕੱਪ ਚਾਹ 'ਚ 2 ਸਪੂਨ ਸ਼ੂਗਰ ਲੈਂਦੇ ਸੀ ਪਰ ਅਸੀਂ ਹੁਣ ਇੱਕ ਹੀ ਲੈਂਦੇ ਹਾਂ, 1 ਕੱਪ ਚਾਹ ਦਾ ਪੀਂਦੇ ਹਾਂ। ਪਰ ਇਹ ਸ਼ੂਗਰ ਦਾ ਕਾਊਂਟ ਨਹੀਂ ਹੁੰਦਾ, ਕਿੰਨੀ ਵਾਰ ਤੁਸੀਂ ਦਿਹਾੜੀ ਦੇ ਵਿੱਚ ਚਾਹ ਪੀਤੀ ਹੈ, ਕਿੰਨੀ ਸ਼ੂਗਰ ਪਾਈ ਹੈ ਉਹਦੇ 'ਤੇ ਰੈਲੇਵੈਂਟ ਹੁੰਦਾ ਹੈ। ਸੋ ਕਿੰਨੀ ਵਾਰ ਤੁਸੀਂ ਸ਼ੂਗਰ ਲਿੱਤੀ ਹੈ ਉਹਦੇ 'ਤੇ ਡਿਪੈਂਡ ਹੈਗਾ ਕਿ ਤੁਹਾਡੇ ਦੰਦਾਂ ਦੀ ਜਿਹੜੀ ਹੈਲਥ ਹੈਗੀ ਉਹ ਕਿਸ ਤਰੀਕੇ ਦੇ ਨਾਲ ਰਹੇਗੀ। ਸੋ ਇੰਸਟੈਂਟ ਅਗਰ ਤੁਸੀਂ 3 ਵਾਰੀ ਚਾਹ ਪੀਂਦੇ ਹੋ ਤੇ ਅਗਰ 1 ਵਾਰੀ ਪੀ ਰਹੇ ਹੋ that will be better। ਸ਼ੂਗਰ ਤੇ ਤੁਹਾਡੀ ਡਾਊਨ ਹੋਣੀ ਹੈ, ਉਹ ਅਲੱਗ ਸਿਸਟਮ ਹੈ ਕਿ weight lose ਜਾਂ ਉਹਦੇ ਕਰਕੇ ਤੁਸੀਂ ਲੈ ਰਹੇ ਹੋ, ਪਰ ਕਿੰਨੀ ਵਾਰੀ ਲੈ ਰਹੇ ਹੋ ਸ਼ੂਗਰ ਇਹਦਾ ਨੁਕਸਾਨ ਤੁਹਾਡੇ ਦੰਦਾਂ ਤੇ ਹੁੰਦਾ ਹੈ। ਸੋ ਅਗਰ ਤੁਸੀਂ 3 ਵਾਰੀ ਲੈਂਦੇ ਹੋ ਤੇ 1 ਵਾਰੀ ਕਰਤਾ ਉਹਦੇ ਨਾਲ ਤੁਹਾਡੇ ਦੰਦਾਂ ਦੀ ਰੱਖਿਆ ਬੈਟਰ ਹੋਏਗੀ। ਇਜ਼ ਇਟ ਡਾਕਟਰ? Yeah, it's better, but if we can reduce it completely ਸੋ ਡਾਕਟਰ ਕਹਿੰਦੇ ਆ ਵੀ ਅਗਰ ਤੁਸੀਂ ਇੱਕਦਮ ਚਾਹੁੰਦੇ ਹੋ ਵੀ ਤੁਹਾਡੇ ਦੰਦ ਜਿਹੜੇ ਆ ਸਵਸਥ ਰਹਿਣ ਐਂਡ ਹਮੇਸ਼ਾ ਲਈ ਰਹਿਣ ਤੇ ਫਿਰ ਉਹਦੇ ਲਈ ਹੈਗਾ ਕਿ ਸ਼ੂਗਰ ਕੱਟ ਡਾਊਨ ਫॉर ਆਲ ਬੈਟਰ ਰਹੇਗੀ ਤੁਹਾਡੇ ਲਈ, ਸਪੈਸ਼ਲੀ ਫॉर ਤੁਹਾਡੇ ਦੰਦਾਂ ਦੇ ਇਨਟੇਕ ਲਈ। ਸੋ ਵਾਟ ਪ੍ਰੋਕੋਸ਼ਨ ਐਕਚੁਅਲੀ ਦੇ ਕੈਨ, ਇਫ ਵੀ ਕਮ ਟੂ ਦ ਫਰਸਟ ਵੀਲ ਟਾਕ ਅਬਾਊਟ ਦ ਬੈਡ ਥਿੰਗਸ। Okay, yeah, so I'll step back a little bit. I'll just talk about sugars a little bit more because there are things such as hidden sugars. Okay. Yes, definitely. So hidden sugars are sometimes you might think something is is healthy for you and so on, but in fact it still has sugars in there. So it's very important when you're buying food and drinks and so on. Have a look at the labels. It'll tell you how much sugars and so on there are in there. And things like pure fruit juices. That seems healthy, doesn't it? But they do have a lot of sugar and things. Even like smoothies contain hidden sugars. So so in a way it's far better to actually eat the fresh fruit rather than processing it down and then consuming it. So things like that we need to watch out for. Now, going back to your question, if you just remind me where you started from. I'll finish this one off, so I can give the information, then we'll talk more on what else we can talk about. So ਪਹਿਲੇ ਇਹ ਦੱਸਦੀ ਹੈ ਵੀ ਜਿਹੜੇ ਹੈਗੇ ਆ ਡਾਕਟਰ ਸਾਹਿਬ ਨੇ ਕਿਹਾ ਵੀ ਥੋੜੀ ਹੋਰ ਇਨਫੋਰਮੇਸ਼ਨ ਮੈਂ ਦੇਣਾ ਚਾਹਨਾ ਤਾਂ ਕਿ ਜਿਹੜੇ ਸਾਡੇ ਵਿਊਅਰਸ ਨੂੰ ਚੰਗੀ ਤਰ੍ਹਾਂ ਹੋਰ ਪਤਾ ਲੱਗ ਜਾਏ ਕਿ ਸਿਰਫ ਉਹੀ ਸ਼ੂਗਰ ਨਹੀਂ ਹੁੰਦੀ ਜਿਹੜੀ ਅਸੀਂ ਚਮਚੇ ਦੇ ਨਾਲ ਚਾਹ ਦੇ ਵਿੱਚ ਪਾਉਂਦੇ ਹਾਂ ਜਾਂ ਸਰਟਨ ਥਿੰਗਸ ਦੇ ਵਿੱਚ ਐਡ ਕਰਦੇ ਹਾਂ। ਕਈ ਸ਼ੂਗਰ ਹੁੰਦੀ ਹੈ ਜਿਹੜੀਆਂ ਸਾਨੂੰ ਦਿਖਾਈ ਨਹੀਂ ਦਿੰਦੀਆਂ, ਹਿਡਨ ਸ਼ੂਗਰ ਜਿਹਨੂੰ ਅਸੀਂ ਕਹਿੰਦੇ ਹੈਗੇ ਆ। ਉਹਦੇ ਵਿੱਚ ਹੋ ਸਕਦਾ ਕਿ ਜੂਸ ਜਿਹੜੇ ਹੁੰਦੇ ਆ ਉਹਨਾਂ ਦੇ ਵਿੱਚ ਜਿਹੜੀ ਸ਼ੂਗਰ ਦੀ ਮਾਤਰਾ ਪਾਈ ਹੋਏ, ਈਵਨ ਤੁਸੀਂ ਜਿੰਨੀ ਚਾਹ ਪੀਂਦੇ ਹੋ ਉਸ ਤੋਂ ਵੱਧ ਹੋਏ। ਸੋ ਕਈ ਫ੍ਰੀਜ਼ੀ ਡਰਿੰਕ ਹੁੰਦੇ ਆ, ਸਾਰਾ ਲੇਬਲ ਜਿਹੜਾ ਹੈਗਾ ਉਹ ਪੜ੍ਹਨਾ ਬਹੁਤ ਜ਼ਰੂਰੀ ਹੈ। ਸੋ ਜਦੋਂ ਤੁਸੀਂ ਕੋਈ ਡਰਿੰਕ ਲੈਂਦੇ ਹੋ, ਕੋਈ ਜੂਸ ਲੈਂਦੇ ਹੋ, ਉਹਦੇ ਵਿੱਚ ਮੇਕ ਸ਼ੋਰ ਕਰੋ ਕਿ ਕਿੰਨੀ ਸ਼ੂਗਰ ਐਡ ਕੀਤੀ ਗਈ ਹੈ, ਉਹ ਦੇਖਣਾ ਬਹੁਤ ਜ਼ਰੂਰੀ ਹੈ। ਐਂਡ ਸਮਟਾਈਮ ਜਿਹੜੇ ਫਰੈਸ਼ ਫਰੂਟ ਜੂਸ ਹੁੰਦੇ ਆ ਉਹਨਾਂ ਦੇ ਵਿੱਚ ਦੁੱਗਣੀ ਮਾਤਰਾ ਦੇ ਵਿੱਚ ਸ਼ੂਗਰ ਹੁੰਦੀ ਹੈ। ਐਂਡ ਡਾਕਟਰ ਸਾਹਿਬ ਕਹਿੰਦੇ ਕਿ ਜੇਕਰ ਤੁਸੀਂ ਫਰੈਸ਼ ਫਰੂਟ ਖਾ ਸਕੋ ਤੇ ਇੰਸਟੈਡ ਆਫ ਸਮੂਦੀ ਵਗੈਰਾ ਦੇ ਨਾਲੋਂ ਤੇ ਉਹ ਬਿਹਤਰ ਰਹਿੰਦਾ ਕਿਉਂਕਿ ਉਹਦੇ ਵਿੱਚ ਹਿਡਨ ਸ਼ੂਗਰ ਜਿਹੜੀ ਹੁੰਦੀ ਹੈ ਉਹਦੀ ਮਾਤਰਾ ਜ਼ਿਆਦਾ ਹੁੰਦੀ ਹੈਗੀ ਹੈ। ਸੋ ਹੋਰ ਜਾਣਕਾਰੀ ਲੈਂਦੇ ਹਾਂ ਵੀ ਜਿਹੜੇ ਹੈਲਥੀ ਫੂਡ ਜਿਹੜੇ ਫਿਰ ਅਸੀਂ ਕਿਹੜੇ ਅਪਣਾ ਸਕਦੇ ਹੈਗੇ ਡਾਕਟਰ ਸਾਹਿਬ? Sorry, if you just repeat that again. What healthy food we can have? Okay, yeah, sure. Okay, so generally speaking, things that are good for our teeth, fresh fruit is good. Try to avoid a lot of citric fruits. I mean, they can cause sort of erosion and so on, but everything's in a balance. Foods which are rich in calcium are good for our teeth, such as milk, cheese, for example. ਸੋ ਜਿਹੜੇ ਫੂਡ ਹੈਲਥੀ ਨੇ ਇਹਨਾਂ ਨੇ ਕਿਹਾ ਵੀ ਜ਼ਿਆਦਾ ਟਰਾਈ ਕੀਤੀ ਜਾਏ, ਜਿਹੜੇ ਫਰੈਸ਼ ਫਰੂਟ ਨੇ ਉਹ ਖਾਦੇ ਜਾਣ। ਫਰੂਟ ਐਂਡ ਵੈਜੀਟੇਬਲਸ ਜਿਹੜੇ ਹੈਗੇ ਆ ਸਾਡੀ ਡਾਈਟ ਨੋਰਮਲੀ ਜਿਹੜੀ ਵੈਲ ਬੈਲੈਂਸ ਡਾਈਟ ਹੈਗੀ ਆ ਉਹ ਦੰਦਾਂ ਦੇ ਲਈ ਸਾਡੇ ਚੰਗੀ ਹੁੰਦੀ ਹੈ। ਇਹਦੇ ਵਿੱਚ ਅਗਰ ਟਰਾਈ ਕੀਤੀ ਜਾਏ ਸਿਟਰਸ ਫੂਡ ਜਿਹੜੇ ਹੁੰਦੇ ਆ, ਜਿਹੜੇ ਖੱਟੇ ਪਦਾਰਥ ਹੁੰਦੇ ਆ, ਖੱਟੇ ਫੂਡ ਹੁੰਦੇ ਆ, ਉਹਨਾਂ ਨੂੰ ਅਵੋਇਡ ਕੀਤਾ ਜਾਏ ਜਾਂ ਫਿਰ ਬੈਲੈਂਸ ਬਣਾ ਕੇ ਐਜ਼ 5 a day ਅਸੀਂ ਜਿਹੜੇ ਖਾਂਦੇ ਆ ਬੈਲੈਂਸ ਦੇ ਤੌਰ 'ਤੇ ਖਾਦੇ ਜਾਣ 'ਤੇ ਅੱਛੇ ਰਹਿੰਦੇ ਆ। ਐਂਡ ਇਹਨਾਂ ਦੇ ਵਿੱਚ ਤੁਸੀਂ ਸ਼ਾਮਿਲ ਕਰ ਸਕਦੇ ਹੋ ਕੈਲਸ਼ੀਅਮ ਜੋ ਕਿ ਮਿਲਕ ਐਂਡ ਚੀਜ਼ ਵਗੈਰਾ ਦੇ ਵਿੱਚ ਪਾਇਆ ਜਾਂਦਾ, ਆਪਣੇ ਪਨੀਰ ਦੇ ਵਿੱਚ ਕੈਲਸ਼ੀਅਮ ਹੁੰਦਾ ਹੈ। ਸੋ ਉਹ ਚੀਜ਼ਾਂ ਨੂੰ ਅਪਣਾ ਕੇ ਅਸੀਂ ਆਪਣੀ ਜਿਹੜੀ ਹੈ ਦੰਦਾਂ ਦੀ ਹੈਲਥ ਜਿਹੜੀ ਹੈ ਬੈਟਰ ਕਰ ਸਕਦੇ ਹਾਂ। ਸੋ ਥੋੜ੍ਹਾ ਜਿਹਾ ਡਾਕਟਰ ਸਾਹਿਬ ਇਹ ਜਾਣਾਂਗੇ ਜਿਹੜਾ ਹੈਗਾ ਕਿ ਜਿਹੜਾ ਕੰਡੀਸ਼ਨ ਜਿਹੜੀ ਹੈਗੀ ਆ ਮਾਊਥ ਦੀ ਜਿਹੜੀ ਹੁੰਦੀ ਹੈ ਕੈਂਸਰ, ਥੋੜਾ ਜਿਹਾ ਅਸੀਂ ਉਹਦੇ ਤੇ ਗੱਲਬਾਤ ਕਰ ਲਈਏ ਬਿਕੋਜ਼ ਵੀ ਗੋ ਓਨਲੀ 2 minutes ਲੈਫਟ ਐਂਡ ਆਈ ਵਾਂਟ ਟੂ ਕਵਰ ਦਿਸ ਏਰੀਆ ਵਿਚ ਇਜ਼ ਵੈਰੀ ਇੰਪੋਰਟੈਂਟ। ਸੋ ਥੋੜਾ ਜਿਹਾ ਸਾਡੇ ਜਿਹੜੇ ਵਿਊਅਰਸ ਨੇ
ਉਹਨਾਂ ਨੂੰ ਜ਼ਿਆਦਾ ਕੈਂਸਰ ਦੇ ਬਾਰੇ ਪਤਾ ਨਹੀਂ ਹੈ ਜੋ ਕਿ ਸਾਡੇ ਮਾਊਥ ਦੇ ਵਿੱਚ ਹੋ ਜਾਂਦਾ ਹੈ ਉਹਦੇ ਬਾਰੇ ਕੁਇਕ ਜਾਣਕਾਰੀ ਅਗਰ ਤੁਸੀਂ ਦੇ ਸਕੋ ਪਲੀਜ਼ Okay, yeah. It's a very large topic, but we'll discuss that as best as we can. So basically, cancer is an increasing problem, and I think again going for regular checkups and getting the whole mouth looked at, and checking for problems such as lumps in the mouth, ulcers in the mouth, undiagnosed bleeding in the mouth, pain that can't be explained by any other reason. So all of these things might be a sign that there could be something dangerous going on, but you shouldn't worry if you get any problems like this. You should just seek professional help so that it can be examined, and then any appropriate treatment and referrals and so on can be taken out. But, ਸੋ ਯੂਕੇ ਦੇ ਵਿੱਚ ਅਸੀਂ ਦੇਖਿਆ ਵੀ ਕਾਫੀ ਜਿਹੜੀ ਪ੍ਰੋਬਲਮ ਹੈਗੀ ਹੈ ਸਪੈਸ਼ਲੀ ਮਾਊਥ ਕੈਂਸਰ ਦੀ ਐਂਡ ਕੈਨ ਬੀ ਅ ਮੈਨੀ ਰੀਜ਼ਨ ਜਿਨ੍ਹਾਂ ਨੂੰ ਕੈਂਸਰ ਹੁੰਦਾ ਹੈ ਐਂਡ ਉਹ ਟ੍ਰੀਟਮੈਂਟ ਜਿਹੜੀ ਹੈਗੀ ਹੈ ਡਾਇਗਨੋਸ ਕਰਕੇ ਹੀ ਪਤਾ ਲੱਗ ਸਕਦੀ ਹੈ ਵੀ ਕਿਸ ਕਰਕੇ ਤੁਹਾਨੂੰ ਮਾਊਥ ਕੈਂਸਰ ਹੋਇਆ ਪਰ ਜਿਹੜੇ ਸਾਇੰਸ ਜਿਹੜੇ ਹੈਗੇ ਆ ਉਹ ਦੇਖਣ ਦੇ ਵਿੱਚ ਆਇਆ ਜੇਕਰ ਤੁਹਾਡੇ ਲੰਪਸ ਹੈ ਜਾਂ ਅਲਸਰ ਹੈ ਜਾਂ ਫਿਰ ਬਲੀਡਿੰਗ ਹੋ ਰਹੀ ਹੈ ਐਂਡ ਦਰਦ ਜੋ ਕਿ ਤੁਸੀਂ ਐਕਸਪਲੇਨ ਨਹੀਂ ਕਰ ਪਾ ਰਹੇ ਉਹ ਸਾਰੇ ਸਾਈਨ ਨੇ ਇਹਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣਾ ਐਗਜ਼ਾਮੀਨੇਸ਼ਨ ਕਰਾਓ ਤੇ ਫਿਰ ਡੈਂਟਿਸਟ ਦੱਸੇਗਾ ਵੀ ਕਿਹੜੀ ਟ੍ਰੀਟਮੈਂਟ ਤੁਹਾਡੇ ਲਈ ਜ਼ਰੂਰੀ ਹੈਗੀ ਹੈ ਸੋ ਸਾਡਾ ਅੱਜ ਦਾ ਸ਼ੋਅ ਇੱਥੇ ਸਮਾਪਤ ਹੁੰਦਾ ਹੈ ਲਾਸਟ ਮੈਸੇਜ ਅਸੀਂ ਡਾਕਟਰ ਸਾਹਿਬ ਕੋਲ ਲਾਂਗੇ ਬਿਫੋਰ ਵੀ ਸੇ ਗੁੱਡ ਬਾਏ So wish you all the best in your oral health and so on, and I think you provided some useful information yourself as well, Balbir. No, I'm not good, but thank you so much, Dr. Saab. ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕਾਸ਼ੀ ਟੀਵੀ ਤੇ ਆ ਕੇ ਸਾਡੇ ਵਿਊਅਰਸ ਨੂੰ ਇੰਨੀ ਵੈਲਿਊਬਲ ਇਨਫੋਰਮੇਸ਼ਨ ਦਿੱਤੀ ਐਂਡ ਵੀ ਵਿਲ ਕਵਰ ਸਪੈਸ਼ਲੀ ਕੈਂਸਰ ਇਨ ਆਵਰ ਏਸ਼ੀਅਨ ਕਮਿਊਨਿਟੀ ਜੋ ਕਿ ਮਾਤ ਦੇ ਆਧਾਰ ਤੇ ਹੁੰਦਾ ਉਹਦੇ ਬਾਰੇ ਅਸੀਂ ਤੁਹਾਡੇ ਲਈ ਜ਼ਰੂਰ ਜਾਣਕਾਰੀ ਲੈ ਕੇ ਆਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਸੋ ਇੱਥੇ ਹੀ ਤੁਹਾਡੇ ਤੋਂ ਲੈਣੀ ਆ ਇਜਾਜ਼ਤ ਜੀ ਅਗਲੇ ਵੀਕ ਫੇਰ ਮਿਲਾਂਗੇ ਕਿਸੇ ਹੋਰ ਗੈਸਟ ਦੇ ਨਾਲ ਤਦ ਤੱਕ ਦੇ ਲਈ ਮੈਨੂੰ ਦੋ ਇਜਾਜ਼ਤ ਜੈ ਗੁਰਦੇਵ